जस्टिव देख रहे हो तुसी, मैं केपी सिंह तुहाडा स्वागत करदा हां। कैप्टन अमरिंदर सिंह दी सरकार यानी कि पंजाब सरकार दे 3 साल पूरे हो चुके हैं। 3 साल ते आ रिपोर्ट कार्ड पेश कीता गया। ये रिपोर्ट कार्ड दे उपर पहला शब्द लिखिया बदलदा ते वधदा पंजाब। इहदे अंदर सब कुछ अंग्रेजी विच लिखिया होया, असीं इहनूं पढ़िया कोख्या ते उत्थे प्रेस कॉन्फ्रेंस दे विच सारा कुछ दस्सिया गया। कैप्टन अमरिंदर सिंह पहली बार जदों बोले 21 मिनट बोले, उस तो बाद जो दूजी बार बोले 4 मंत्री बोल हटे सीगे, दूजी बार बोले तो 10 मिनट बोले, उस तो बाद पत्रकारों के सवालों के जवाब दिते। इन सारे सवालों के विचाले माफिया राज वाला सवाल वार वार कैप्टन अमरिंदर सिंह के अगे आता रहा, तो कैप्टन अमरिंदर सिंह उसका जवाब देंदे रहे कि माफिया राज चलेगा नहीं, मैं नहीं चलन देवगा। इस तो अलावा उन्होंने होर भी बहुत सारे सवालों के जवाब दिए कि हैल्थ एजुकेशन के असी की किया, सरकार ने की किया, माफिया राज से सरकार ने की किया, असी कुछ सवाल पूछांगे। कैप्टन सरकार के 3 साल की है पंजाब का हाल। कैप्टन अमरिंदर सिंह ने क्या किया पहला सुन लिए। और पिछली बार असी मैनीफेस्टो जो रखी सी, जो साडे पार्टी का प्रोग्राम सी कि अगर लोग सानू वोट पा के भेजन तो असी ये प्राप्तियां करांगे, वो 424 आइटम से साडे जिहड़े असी लोगों के सामने रखे से जिहदे करके सानू उन्होंने वोटा पाई, उन्हां दे विचों 225 असी कंप्लीट कर चुके हैं, 96 पार्शली इंप्लीमेंटेड ने, वो काम चल रहे इस वेले, और 103 असी अगले 2 सालों के विच इन्हां नूं पूरा करांगे। और जिते ताईं गैंगस्टर्स ने, एक गल याद रखण कि मैं इत्थे कोई माफिया नहीं चलन देनी, ना चलनी है ट्रांसपोर्ट माफिया, ना चलनी है सैंड माफिया, ना चलनी है टेररिस्ट माफिया, ना चलनी है एक दूजे ये जिहड़े गुंडा माफिया, दे विल बी टिकर माफिया, दे विल डील विद ऑल ऑफ देम विद स्ट्रॉन्ग हैंड, एंड आई कैन अश्योर यू दैट वी विल ब्रेक दिस नेक्सस। जिन्ना भी साढ़े रिसोर्स से असं 4700 करोड़ रुपये अपने किसानों को दे चुके हैं, उन्होंने फॉर डेट रिलीफ विच कवर्स 5,62,000 छोटे किसान, उन्होंने असं दे चुके हैं। हूँ साढ़े समा लैफ्ट पर्टिकुलरली जिन्हें लैंडलैस लेबर है, वो लैंडलैस लेबर असी हूँ देना चाह, इनफैक्ट मैंने अज शुरू करना सी उत्थे उस जरा समागम के ना, वी विल द मोमेंट ये गल सुधर जाए तो असी कुछ पब्लिक रैली कर सकते हैं, वी विल स्टार्ट दिस प्रोसेस ऑफ डूइंग दिस। इंडस्ट्रियल इन्वेस्टमेंट हैज़ बीन अ रिकॉर्ड, वी हैव गॉट नियरली 60,000 करोड़ ऑन द ग्राउंड। मैं ये MOU की गल नहीं कर रहा, आई एम टॉकिंग अबाउट जेड़े आके अपने बिल्डिंग्स बना, अपने कारखाने बनाने लगे ने एंड धरती पट्टन लगे ने, वो कम असी वी हैव डन दैट फॉर दम, वी हैव गिवन 5 rupees पर यूनिट असी इन्हों इंडस्ट्री दिती है, विच इज़ दी चीपेस्ट इन दिस होल कंट्री परहैप्स। फिर जस्टिस रणजीत सिंह कमीशन बनाया बरगाड़ी और बैबल कराते, एंड नाउ आई कैन अश्योर यू दैट जेड़ा लीगल इंपेडिमेंट सी, जदों भी कोई गल हुंदी सी सारे भजे जाते से कोर्ट के विच और स्टे ले लेंदे से, दैट मैटर इज ओवर, एंड इन द कोर्स ऑफ द नेक्स्ट few days you will see major action being taken, we are going to come to the bottom of it, jehdi beadbi karda hai jo sade guruan di beadbi karda hai aur jo jis tarike naal itthe vartav kita gaya hai oh bargadiyan, I will ensure that the law is met in full and they will have to pay the consequences। ਵੱਡਾ ਸਵਾਲ ਇਸ ਡਿਬੇਟ ਦੇ ਵਿੱਚ ਇੱਕ ਪੁੱਛਿਆ ਜਾਵੇਗਾ, ਸਵਾਲ ਇਹ ਪੁੱਛਿਆ ਜਾਵੇਗਾ ਪੰਜਾਬ ਦੀ ਆਵਾਮ ਨੇ 3 ਸਾਲ ਵਿੱਚ ਕੈਪਟਨ ਦਾ ਕਿਹੜਾ ਰਾਜ ਦੇਖਿਆ। ਰਾਜ ਹੈ ਇਸ ਨੂੰ, ਇਸ ਸ਼ਬਦ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਸਮਝਿਓ ਕਿ ਕਿਹੜਾ ਰਾਜ ਹੈ। ਪੰਜਾਬ ਦੀ ਆਵਾਮ ਨੇ 3 ਸਾਲ ਵਿੱਚ ਕੈਪਟਨ ਦਾ ਕਿਹੜਾ ਰਾਜ ਦੇਖਿਆ, ਜਿਹੜਾ ਕਿ ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਉਹ ਰਾਜ ਦੇਖਿਆ ਗਿਆ ਸੀ ਕਿ ਨਹੀਂ ਦੇਖਿਆ ਗਿਆ ਸੀ, ਸਵਾਲ ਇਹ ਵੀ ਹੈਗਾ 2002 ਤੋਂ 2007 ਦੇ ਵਿਚਾਲੇ। ਹੁਣ ਕੈਪਟਨ ਬਦਲੇ ਹੋਏ ਨਜ਼ਰ ਤਾਂ ਨਹੀਂ ਆ ਰਹੇ, ਇਸ ਸਵਾਲ ਤੇ ਬਹਿਸ ਕਰਾਂਗੇ। ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਦਾ ਤਾਰਫ ਕਰਾ ਰਿਹਾ ਦਵਿੰਦਰਜੀਤ ਸਿੰਘ ਦਰਸ਼ੀ, ਸੀਨੀਅਰ ਜਰਨਲਿਸਟ ਨੇ, ਤਕਰੀਬਨ 4 ਦਹਾਕਿਆਂ ਦਾ ਨਾਲ ਤਜਰਬਾ ਅਤੇ ਇਹ ਸਾਰੀਆਂ ਸਰਕਾਰਾਂ ਨੂੰ ਦੇਖ ਚੁੱਕੇ ਆ ਜਿਹੜੀਆਂ ਸਰਕਾਰਾਂ ਦੇ ਵਿਚਾਲੇ ਸਵਾਲ ਇਹ ਉੱਠਦੇ ਰਹੇ ਕਿ ਮਾਫੀਆ ਰਾਜ ਕਦੋਂ ਖਤਮ ਹੋਵੇਗਾ। ਅਤੇ ਦਰਸ਼ੀ ਸਾਹਿਬ ਉਸ ਪ੍ਰੈਸ ਕਾਨਫਰੰਸ ਵਿੱਚ ਵੀ ਹਾਜ਼ਰ ਸੀ, ਇਸ ਕਰਕੇ ਉਹਨਾਂ ਨੇ ਸੱਦਿਆ। ਦਰਸ਼ੀ ਸਾਹਿਬ ਤੁਹਾਡਾ ਬਹੁਤ ਸਵਾਗਤ ਆ। ਥੈਂਕ ਯੂ ਜੀ। ਕ੍ਰਿਸ਼ਨ ਕੁਮਾਰ ਬਾਬਾ, ਕਾਂਗਰਸ ਦੇ ਬਹੁਤ ਹੀ ਪੁਰਾਣੇ ਆਗੂ, ਤਕਰੀਬਨ 43 ਸਾਲ ਦਾ ਇਹਨਾਂ ਤਜਰਬਾ ਕਾਂਗਰਸ ਦੇ ਵਿੱਚ, ਅਤੇ PSIDC ਦੇ ਚੇਅਰਮੈਨ ਨੇ, ਅਤੇ ਕੈਪਟਨ ਅਮਰਿੰਦਰ ਸਿੰਘ ਦੇ ਬੜੇ ਨੇੜਲਿਆਂ ਵਿੱਚ ਸ਼ਾਮਿਲ ਹੈ, ਅਤੇ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਪੰਜਾਬ ਲਈ ਕੈਪਟਨ ਸਾਹਿਬ ਨੇ ਕੀ ਕੀਤਾ, ਅਤੇ ਤੁਹਾਡੇ ਕੋਲ ਪੰਜਾਬ ਦੇ ਕਿਹੜੇ ਸਵਾਲਾਂ ਦੇ ਜਵਾਬ ਹੈ ਨਹੀਂ। ਬਾਬਾ ਸਾਹਿਬ ਤੁਹਾਡਾ ਬਹੁਤ ਸਵਾਗਤ ਆ। ਅਰਸ਼ਦੀਪ ਸਿੰਘ ਕਲੇਰ ਸ਼੍ਰੋਮਣੀ ਅਕਾਲੀ ਦਲ ਬੁਲਾ ਰਹੇ ਆ, ਅਤੇ ਕਲੇਰ ਸਾਹਿਬ
ਦੀ ਪਾਰਟੀ ਤੇ ਸਵਾਲ ਵਾਰ ਵਾਰ ਉੱਠਦੇ ਆ। ਜਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਦੇ ਕਾਰਜਕਾਲ ਦੀ ਗੱਲ ਆਉਂਦੀ ਆ ਤਾਂ ਕੈਪਟਨ ਅਮਰਿੰਦਰ ਦੀ ਸਰਕਾਰ ਜਾਂ ਉਹਨਾਂ ਦੇ ਮੰਤਰੀ ਇੱਕੋ ਗੱਲ ਕਹਿੰਦੇ ਆ ਕਿ ਖਾਲੀ ਭਾਂਡਾ ਸਾਨੂੰ ਫੜਾਇਆ ਗਿਆ ਸੀਗਾ ਜਦੋਂ ਅਕਾਲੀ ਭਾਜਪਾ ਦੀ ਸਰਕਾਰ ਸੀ, ਅਸੀਂ ਤਾਂ ਪੰਜਾਬ ਨੂੰ ਉੱਥੋਂ ਕੱਢ ਲਿਆਏ ਹਾਂ। ਕਲੇਰ ਸਾਹਿਬ ਤੋਂ ਸਮਝਣ ਦੀ ਕੋਸ਼ਿਸ਼ ਕਰਾਂ ਕਿ ਪੰਜਾਬ ਨੂੰ ਕਿੱਥੋਂ ਤੱਕ ਕੱਢ ਲਈ ਹੈ ਸਰਕਾਰ। ਕਲੇਰ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਸਤਵੀਰ ਸਿੰਘ ਵਾਲੀਆ ਆਮ ਆਦਮੀ ਪਾਰਟੀ ਬੁਲਾ ਰਿਹਾ। ਸਤਵੀਰ ਸਿੰਘ ਵਾਲੀਆ ਹਰ ਸਮਝਣ ਦੀ ਕੋਸ਼ਿਸ਼ ਕਰਾਂ ਕਿ ਆਮ ਆਦਮੀ ਪਾਰਟੀ ਮੁੱਖ ਵਿਰੋਧੀ ਧਿਰ ਵਜੋਂ ਵਿਚਰਦੀ ਹੈਗੀ ਹੈ ਅਤੇ ਆਮ ਆਦਮੀ ਪਾਰਟੀ ਦਾ ਜ਼ਿਕਰ ਕਿੰਨਾ ਹੋ ਰਿਹਾ ਅਤੇ ਆਮ ਆਦਮੀ ਪਾਰਟੀ ਦੇ ਸਹਾਰੇ ਪੰਜਾਬ ਦੀ ਫਿਕਰ ਕਿੰਨੀ ਹੈਗੀ ਹੈ, ਕਿਉਂਕਿ ਉੱਥੇ ਜੋ ਦਿੱਲੀ ਮਾਡਲ ਦੀ ਗੱਲ ਹੁੰਦੀ ਹੈ ਅਤੇ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਆ ਤੁਸੀਂ ਕੇਜਰੀਵਾਲ ਦੀਆਂ ਗੱਲਾਂ ਵਿੱਚ ਨਾ ਆਓ। ਸਤਵੀਰ ਸਿੰਘ ਵਾਲੀਆ ਤੁਹਾਡਾ ਬਹੁਤ ਸਵਾਗਤ ਹੈ, ਤੁਹਾਡੇ ਤੋਂ ਸਾਰੇ ਸਵਾਲ ਲਵਾਂਗੇ ਜ਼ਰੂਰ। ਬਾਬਾ ਜੀ ਪਹਿਲਾ ਸਵਾਲ ਤੁਹਾਨੂੰ ਕਰਨਾ ਚਾਹੁੰਦਾ, ਬਾਬਾ ਜੀ ਆਹ ਤੁਹਾਡੀ ਬੁਕਲੇਟ ਹੈ ਜਿਹਦੇ ਵਿੱਚ ਸਾਰਾ ਰਿਕਾਰਡ ਲਿਖਿਆ ਹੈਗਾ। ਮੇਰਾ ਸਵਾਲ ਇਹ ਹੈਗਾ ਬਾਬਾ ਜੀ, ਪੰਜ ਪ੍ਰਾਪਤੀਆਂ ਸਰਕਾਰ ਦੀਆਂ ਕਿਹੜੀਆਂ ਤੁਸੀਂ ਗਿਣਾਓਗੇ 3 ਸਾਲਾਂ ਦੇ ਵਿੱਚ? ਜੇ 3 ਗਿਣਾਉਣੀਆਂ 3 ਗਿਣਾ ਦਿਓ। ਮੈਂ ਸਮਝਦਾ ਕਿ ਸਭ ਤੋਂ ਵੱਡੀ ਗੱਲ, ਕਿਉਂਕਿ ਜਿਹੜਾ ਪੰਜਾਬ ਹੈ ਖੇਤੀ ਪ੍ਰਧਾਨ ਸੂਬਾ, ਪੰਜਾਬ ਦੀ ਕਿਸਾਨੀ ਵੱਲ ਪਿਛਲੇ 10 ਸਾਲਾਂ ਦੇ ਵਿੱਚ ਅਕਾਲੀ ਬੀਜੇਪੀ ਗੌਰਮੈਂਟ ਦੇ ਵਿੱਚ ਕੋਈ ਧਿਆਨ ਨਹੀਂ ਦਿੱਤਾ ਗਿਆ, ਪੰਜਾਬ ਦੀ ਇੰਡਸਟਰੀ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ, ਪੰਜਾਬ ਦੀ ਬੇਰੁਜ਼ਗਾਰੀ ਦੀ ਸਮੱਸਿਆ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਜੇ ਇੰਡਸਟਰੀ ਦੀ ਉਸ ਸਮੇਂ 2500-25,000 ਅਕਾਲੀ ਬੀਜੇਪੀ ਗੌਰਮੈਂਟ ਦੇ ਵਿੱਚ ਜਿਹੜੀਆਂ 25,000 ਸਾਡੀਆਂ ਇੰਡਸਟਰੀਆਂ ਬੰਦ ਹੋਈਆਂ ਨੇ, ਅਤੇ ਅਸੀਂ ਜਦ ਅਸੀਂ ਸੱਤਾ ਦੇ ਵਿੱਚ ਆਏ ਹਾਂ ਅਤੇ ਅੱਜ ਤੁਹਾਨੂੰ ਗੋਬਿੰਦਗੜ੍ਹ ਦੀਆਂ ਚਿਮਨੀਆਂ 'ਚੋਂ ਧੂੰਆਂ ਨਿਕਲਦਾ ਦਿਖਾਈ ਦੇ ਰਿਹਾ, ਬਠਿੰਡੇ ਦੇ ਥਰਮਲ ਬੰਦ ਕਰਤਾ, ਅਤੇ ਅੱਜ ਮੈਂ ਸਮਝਦਾ ਜਿੱਥੇ ਕਿਸਾਨੀ ਦੀ ਗੱਲ ਹੈ ਉੱਥੇ ਅੱਜ 520 ਕਰੋੜ ਰੁਪਇਆ, ਅਤੇ ਜਿਨ੍ਹਾਂ ਨੇ 5 ਰੁਪਏ 20 ਪੈਸੇ ਵੀ ਕਿਸਾਨਾਂ ਨੂੰ ਨਹੀਂ ਦਿੱਤੇ ਇਹਨਾਂ ਨੇ 10 ਸਾਲਾਂ ਦੇ ਅੰਦਰ, ਅਸੀਂ 520 ਕਰੋੜ ਰੁਪਇਆ ਉਹਨਾਂ ਦਾ ਕਰਜ਼ਾ ਮੁਆਫੀ ਦੇ ਤੌਰ 'ਤੇ। ਬਾਬਾ ਜੀ ਤੁਸੀਂ ਆਪ ਹੀ ਚਿਮਨੀਆਂ ਜ਼ਿਕਰ ਕਰ ਲਿਆ, ਮਨਪ੍ਰੀਤ ਬਾਦਲ ਜੋ ਬਠਿੰਡੇ ਤੋਂ ਚੋਣਾਂ ਲੜਦੇ ਆ ਉਹ ਕਹਿੰਦੇ ਚਿਮਨੀਆਂ ਦਾ ਧੂੰਆਂ ਬੰਦ ਨਹੀਂ ਹੁੰਦਾ, ਚਿਮਨੀਆਂ ਧੂੰਆਂ ਚਲਾਊਂਗਾ। ਮੇਰਾ ਸਵਾਲ ਹੈ ਚਿਮਨੀਆਂ ਵੱਲ ਨਹੀਂ ਹੈਗਾ, ਮੇਰਾ ਸਵਾਲ ਹੈ ਚਿਮਨੀਆਂ ਜ਼ਰੀਏ ਜਿਹੜਾ ਪੰਜਾਬ ਨੂੰ ਲੁੱਟਿਆ ਜਾ ਰਿਹਾ ਬਿਜਲੀ ਦਾ ਮਹਿਕਮਾ, ਉਸ 'ਤੇ ਤੁਸੀਂ ਕਿਉਂ ਨਹੀਂ ਬੋਲਦੇ ਪਏ? ਤੁਹਾਡੇ ਪ੍ਰਧਾਨ ਸਾਹਿਬ ਜਾਖੜ ਸਾਹਿਬ ਉੱਥੇ ਖੁਦ ਖੜ੍ਹੇ ਹੋ ਕੇ ਗੱਲ ਕਹਿੰਦੇ ਆ ਕਿ ਜੇ 2 ਰੁਪਏ ਤੁਸੀਂ ਰੇਟ ਘਟਾ ਦੋਗੇ ਤਾਂ ਪੰਜਾਬ ਬੱਲੇ ਬੱਲੇ ਕਰਾ ਦੂਗਾ। ਗੱਲ ਇਹ ਆ ਜਿਹੜਾ ਇਹਨਾਂ ਨੇ ਅਕਾਲੀ ਬੀਜੇਪੀ ਗੌਰਮੈਂਟ ਨੇ ਇਹਨਾਂ ਨੇ ਉਸ ਸਮੇਂ ਦੇ ਐਗਰੀਮੈਂਟ ਕੀਤੇ ਹੋਏ ਨੇ, ਵਾਅਦੇ ਕੀਤੇ ਹੋਏ ਨੇ, ਇਹਨਾਂ ਨੇ ਜੋ ਉਹਨਾਂ ਨਾਲ ਸਾਈਨ ਕੀਤੇ ਹੋਏ ਨੇ ਉਹਨਾਂ ਨੂੰ ਰੱਦ ਕਰਕੇ ਅਸੀਂ ਉਹਦੇ ਵਿੱਚ ਆਉਣ ਵਾਲੇ ਸਮੇਂ 'ਚ ਰੇਟ ਵੀ ਘਟਣਗੇ। ਸਰਕਾਰ ਅਕਾਲੀ ਭਾਜਪਾ ਚਲਾ ਰਹੀ ਹੈ, ਤੁਸੀਂ ਚਲਾ ਰਹੇ ਹੋ, ਸਰਕਾਰ ਸਾਡੀ ਆ, ਪਰ ਇਹਨਾਂ ਨੇ ਜੋ ਕਮਿਟਮੈਂਟ ਆ ਕਰਕੇ ਮੈਂ ਸਮਝਦਾ ਪੰਜਾਬ ਨੂੰ ਬਰਬਾਦ ਕਰਕੇ ਗਏ ਨੇ ਅਕਾਲੀ ਬੀਜੇਪੀ ਵਾਲੇ। ਹਾਂ ਕਲੀਅਰ ਸਾਹਿਬ, ਪੰਜਾਬ ਨੂੰ ਬਰਬਾਦ ਤੁਸੀਂ ਕੀਤਾ, ਖਾਲੀ ਭਾਂਡਾ ਤੁਸੀਂ ਇਹਨਾਂ ਨੂੰ ਦੇ ਗਏ ਸੀਗੇ। KP ਜੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ BJP ਨੇ 10 ਸਾਲ ਸਰਕਾਰ ਚਲਾਈ ਹੈ, ਔਰ ਚਾਹੇ ਫਿਰ ਡਿਵੈਲਪਮੈਂਟ ਹੋਵੇ ਚਾਹੇ ਇੰਪਲੋਇਮੈਂਟ ਹੋਵੇ, ਹਰ ਪੱਖੋਂ ਬਹੁਤ ਵਧੀਆ ਸਰਕਾਰ ਚੱਲੀ ਹੈ। ਔਰ ਚਾਹੇ ਇਹੀ ਰੀਜ਼ਨ ਸੀਗਾ ਕਿ 2012 'ਚ ਲੋਕਾਂ ਨੇ ਦੁਬਾਰਾ ਮੌਕਾ ਦਿੱਤਾ, ਔਰ 2017 ਦੇ ਵਿੱਚ ਆ ਕੇ, ਕਿਉਂਕਿ ਚੋਣਾਂ ਇੱਕ ਧਾਰਮਿਕ ਮੁੱਦੇ 'ਤੇ ਹੋ ਕੇ ਨਿਬੜ ਗਈਆਂ, ਇੱਕ ਕੂੜ ਪ੍ਰਚਾਰ ਇਸ ਤਰੀਕੇ ਨਾਲ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਲੋਕਾਂ ਨੇ ਡਿਵੈਲਪਮੈਂਟ ਨਹੀਂ ਦੇਖੀ, ਲੋਕਾਂ ਨੇ ਨੌਕਰੀਆਂ ਨਹੀਂ ਦੇਖੀਆਂ, ਲੋਕਾਂ ਨੇ ਇੱਕ ਸੈਂਟੀਮੈਂਟ ਦੇ ਵਿੱਚ ਆ ਕੇ ਵੋਟ ਅਗੇਂਸਟ। ਕਲੇਰ ਸਾਹਿਬ, ਤੁਹਾਡੇ ਮਾਫੀਆ ਰਾਜ ਦੀ ਦੁਹਾਈ ਅੱਜ ਵੀ ਦਿੱਤੀ ਜਾ ਰਹੀ ਹੈ ਕਿ ਕਹਿੰਦੇ ਅਕਾਲੀ ਭਾਜਪਾ ਦਾ ਮਾਫੀਆ ਰਾਜ ਖਤਮ ਕੀਤਾ ਸੀ, ਕੈਪਟਨ ਸਾਹਿਬ ਉਸਨੂੰ ਉਹ ਸ਼ੁਰੂ ਕੀਤਾ ਸੀ, ਉਹਨੂੰ ਖਤਮ ਨਹੀਂ ਕਰ ਸਕੇ ਅੱਜ ਤੱਕ। KP ਜੀ ਕੈਪਟਨ ਸਾਹਿਬ ਨੇ ਕੀਤਾ ਕੀ 3 ਸਾਲ ਦੇ ਵਿੱਚ? ਕੈਪਟਨ ਸਾਹਿਬ ਉਹ ਦੱਸਣ ਨਾ, ਮਾਫੀਆ ਰਾਜ ਹੈਗਾ ਸੀ ਤੁਹਾਡੀ ਸਰਕਾਰ ਵੇਲੇ, ਸਾਡੀ ਸਰਕਾਰ ਵੇਲੇ ਤੁਹਾਡੀ ਸਰਕਾਰ ਵੇਲੇ ਮਾਫੀਆ ਰਾਜ ਸੀ ਕਿ ਨਹੀਂ? ਕੋਈ ਮਾਫੀਆ ਰਾਜ ਨਹੀਂ ਸੀ, ਕੈਪਟਨ ਸਰਕਾਰ ਆਪਣੀ ਨਾਕਾਮੀਆਂ ਨੂੰ ਲਕੋਣ ਲਈ ਮਾਫੀਆ ਰਾਜ ਹੈਗਾ। ਹੁਣ ਮਾਫੀਆ ਰਾਜ ਹੈਗਾ, ਹੁਣ ਤਾਂ ਮਾਫੀਆ ਰਾਜ ਕਿੱਥੋਂ ਪਤਾ ਲੱਗਦਾ KP ਜੀ? ਮਾਫੀਆ ਰਾਜ ਉੱਥੋਂ ਪਤਾ ਲੱਗਦਾ ਜਦੋਂ ਸਟੇਟ ਦਾ ਰੈਵਨਿਊ ਘਟ ਜਾਂਦਾ। ਸਰ ਮਾਫੀਆ ਰਾਜ ਹੈ ਜਾਂ ਨਹੀਂ? ਬਿਲਕੁਲ, ਜਦੋਂ ਸਟੇਟ ਦਾ ਰੈਵਨਿਊ ਡ੍ਰੌਪ ਕਰ ਗਿਆ। ਪਲੀਜ਼ ਆਪਾਂ ਸਪੈਸਿਫਿਕ ਹੋ ਜਾਈਏ, ਟਰਾਂਸਪੋਰਟ ਦਾ ਮਾਫੀਆ ਹੈ KP ਜੀ? ਮਾਫੀਆ ਕਿੱਥੇ ਹੈ ਮੈਂ ਦੱਸ ਦਿੰਦਾ, ਸੈਂਡ ਮਾਫੀਆ ਸਟੇਟ ਦੇ ਵਿੱਚ, ਕਿਉਂਕਿ ਤੁਹਾਡਾ ਰੈਵਨਿਊ ਘਟ ਰਿਹਾ, ਤੁਹਾਡਾ ਐਕਸਾਈਜ਼ ਡਿਊਟੀ ਘਟ ਰਹੀ ਹੈ, ਟਰਾਂਸਪੋਰਟ ਮਾਫੀਆ ਹੈ। ਅਗਰ ਇਹ ਘਟ ਰਹੀ ਹੈ ਤਾਂ ਤੁਹਾਡਾ ਮਾਫੀਆ ਹੈਗਾ ਸਟੇਟ ਦੇ ਵਿੱਚ, ਔਰ ਅਗਰ ਤੁਹਾਨੂੰ ਐਕਸਾਈਜ਼ ਤੋਂ ਆਮਦਨ ਨਹੀਂ ਹੋ ਰਹੀ ਤਾਂ ਇਟ ਮੀਨਸ ਕਿ ਤੁਹਾਡੀ ਜਿਹੜੀ ਪਾਲਿਸੀ ਹੈਗੀ ਹੈ, ਮਾਫੀਆ ਹੈ, ਡਰੱਗ ਮਾਫੀਆ ਹੈ, ਟਰਾਂਸਪੋਰਟ ਮਾਫੀਆ ਹੈ, ਰੇਟ ਮਾਫੀਆ ਹੈ। ਡਰੱਗ ਤੇ ਆ ਜਾਓ, ਮੈਂ ਫੇਰ ਦੁਬਾਰਾ ਕਹਿੰਦਾ, ਡਰੱਗ ਦੇ ਜੋ ਕੈਪਟਨ ਅਮਰਿੰਦਰ ਸਿੰਘ ਜੀ ਨੇ ਗੁਟਕਾ ਸਾਹਿਬ ਸਹੁ ਚੱਕੀ ਸੀ ਖੜ ਕੇ ਖਾਧੀ ਸੀ, ਅੱਜ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਹੋਮ ਡਿਲੀਵਰੀਆਂ ਸ਼ੁਰੂ ਹੋ ਗਈਆਂ ਨੇ, ਇਹ ਕਿਹੋ ਜੀ ਸਹੁ ਖਾਧੀ ਸੀ? ਆਪ ਮੂੰਹੋਂ ਬੋਲਦੀ ਤੁਸੀਂ ਰੇਤ ਮਾਫੀਆ ਹੈਗਾ, ਟਰਾਂਸਪੋਰਟ ਮਾਫੀਆ ਹੈ। ਮੈਂ ਫੇਰ ਦੁਬਾਰਾ ਇਹ ਗੱਲ ਕਹਿਣਾ ਕਿ ਪੰਜਾਬ ਦੇ ਵਿੱਚ ਹਰ ਕਿਸਮ ਦਾ ਮਾਫੀਆ, ਟਰਾਂਸਪੋਰਟ ਮਾਫੀਆ ਤੇ ਕਿਉਂ ਨਹੀਂ ਬੋਲਦੇ? ਟਰਾਂਸਪੋਰਟ ਮਾਫੀਆ ਤੇ ਕਿਉਂ ਨਹੀਂ ਬੋਲਦੇ? ਮੇਰਾ ਬੜਾ ਸਪੈਸਿਫਿਕ ਸਵਾਲ ਹੈ ਤੁਹਾਨੂੰ, ਮੈਂ ਤੁਹਾਨੂੰ ਸਿੱਧਾ ਸਪੈਸਿਫਿਕ ਆਨਸਰ ਦੇ ਰਿਹਾ ਕਿ ਪੰਜਾਬ ਦੇ ਵਿੱਚ ਪਿਛਲੇ 3 ਸਾਲ ਦੇ ਦੌਰਾਨ ਹਰ ਇੱਕ ਫੀਲਡ ਦੇ ਵਿੱਚ ਮਾਫੀਆ ਨੇ ਆਪਣਾ ਕਬਜ਼ਾ ਜਮਾਇਆ, ਕਿਉਂਕਿ ਸਰਕਾਰ ਦੀ ਆਪਣੀ ਕਮਜ਼ੋਰੀ ਹੈ, ਅਫਸਰਸ਼ਾਹੀ ਭਾਰੂ ਹੈ ਤੇ ਸਰਕਾਰ ਕੁਝ ਕਰ ਨਹੀਂ ਪਾ ਰਹੀ। ਠੀਕ ਹੈ ਬਾਬਾ ਜੀ, ਉਹ ਆਪ ਕਹਿ ਰਹੇ ਮਾਫੀਆ ਰਾਜ ਹੈਗਾ, ਉਹਨਾਂ ਨੇ ਆਪਦੀ ਸਰਕਾਰ ਦਾ ਨਹੀਂ ਮੰਨਿਆ, ਤੁਹਾਡੀ ਸਰਕਾਰ ਹੈਗਾ, ਤੁਸੀਂ ਕੁਝ ਨਹੀਂ ਕਰ ਪਾ ਰਹੇ ਮਾਫੀਆ ਰਾਜ। ਟਰਾਂਸਪੋਰਟ ਦੀ ਗੱਲ ਅੱਜ ਸਾਰੇ ਹੀ ਜਾਣਦੇ ਨੇ, 에어ਪੋਰਟ ਨੂੰ ਬੱਸਾਂ ਕਿੰਨੇ ਕਿਰਾਏ ਤੇ ਜਾਂਦੀਆਂ ਨੇ, ਤੁਸੀਂ ਕੁਝ ਕਰਦੇ ਕਿਉਂ ਨਹੀਂ ਪਏ ਬਾਬਾ ਜੀ? ਕਿਤੇ ਉਹਦੇ ਵਿੱਚ ਦਿੱਲੀ ਗਵਰਨਮੈਂਟ ਦਾ ਰੋਲ ਹੈ, ਤੁਹਾਡੇ ਵਿਧਾਇਕ
लोगों ने जिन्होंने दसा साल गैंगस्टर शब्द की जान पहचान कराई है पंजाब के लोगों भी गैंगस्टर की होंगे नशिया की जान पहचान कराने वाले अकाली ने इन्होंने जो पंजाब की जवानी बर्बाद किया तो मैं समझा कैप्टन अमरिंदर सिंह ने जिथे पंजाब की जवानी लिए पंजाब के हर वर्ग लिए एक ठोस कदम चुके ने आने वाले समय के मूँह बोल की तस्वीर है जो थोड़े को दस्तावेज सतबीर सिंह वालिया मैं आ रहा सतबीर सिंह वालिया तुम वार बार कहते दोनों मिले हुए हैं तीन साल बाद कैप्टन अमरिंदर सिंह दबके नाल कह रहे हैं मैं पुराना फौजियों छड्डूंगा नहीं गा देखो जिहड़े असीं कह रहे हैं कि मिले हुए हैं अकाली ते कांग्रेस जिहड़ी है वह ए बी टीम है वह आपां ट्रांसपोर्ट तो शुरू कर लैंदे हैं ज़्यादा दूर नहीं जाते क्योंकि कलेर साहब ने ट्रांसपोर्ट माफिया के नाम थोड़ी शांति जी वरत ली सी ट्रांसपोर्ट माफिया कौन है किहदा ट्रांसपोर्ट माफिया ट्रांसपोर्ट माफिया हैगा बादलों का तुसीं गल मेरे वीर ने कांग्रेस वाले ने बड़े उसने कहती कि दिल्ली गवर्नमेंट ने एयर और कैप्टन साहब ने भी कही कि एयरपोर्ट जान लगे बसों को परमिट नहीं मिल रहे मैं पूछना चाहता है भी फिरा देखिए जी 15 साल सरकार दिल्ली च रही इत्थे कांग्रेस सरकार भी रही अकाली सरकार भी रही बादलों की बसों जो परमिट मिल सकते हैं तो पंजाब की सरकारी बसों क्यों नहीं इट मीनस ਜਿਹੜੀ ਪਾਲਿਸੀ ਤੁਹਾਡੀ ਸਰਕਾਰ ਦਾ ਉੱਥੇ ਆਮ ਆਦਮੀ ਪਾਰਟੀ ਸਰਕਾਰ ਦਾ ਡਿੱਕਾ ਹੈ ਜਾਂ ਨਹੀਂ ਇਹਦਾ ਜਵਾਬ ਕਲੀਅਰ ਕਰ ਦਿਓ ਨਾ ਤੁਹਾਡੀ ਸਰਕਾਰ ਤੇ ਸਵਾਲ ਉੱਠਦੇ ਪਏ ਉੱਥੇ ਮੈਂ ਪੂਰਾ ਤਾਂ ਬੋਲ ਲੈਣਾ ਦੋ ਨਾ ਮੈਨੂੰ ਪੂਰਾ ਬੋਲ ਲੈਣਾ ਦੋ ਜੇ ਬਾਦਲਾਂ ਦੀ ਬਸਾਂ ਵਾਸਤੇ ਪੰਜਾਬ ਸਰਕਾਰ 'ਚ ਪਾਲਿਸੀ ਹੈਗੀ ਆ ਉਹ ਦਿੱਲੀ ਗਵਰਨਮੈਂਟ ਨੂੰ ਇੰਪਲੀਮੈਂਟ ਕਰ ਰਹੀ ਹੈ ਜੇ ਹਰਿਆਣਾ ਦੀ ਬਸਾਂ ਵਾਸਤੇ ਪਾਲਿਸੀ ਹੈਗੀ ਆ ਦਿੱਲੀ ਸਰਕਾਰ ਉਹਨੂੰ ਇੰਪਲੀਮੈਂਟ ਕਰ ਰਹੀ ਹੈ ਤਾਂ ਪੰਜਾਬ ਸਰਕਾਰ ਦੀ ਟਰਾਂਸਪੋਰਟ ਦੀ ਪਾਲਿਸੀ ਜਿਹੜੀ ਕੋਈ ਐਸਾ ਨਕੂਨਾ ਉਹਨਾਂ ਨੇ ਕਿਉਂ ਛੱਡਿਆ ਹੋਇਆ ਕਿ ਦਿੱਲੀ ਸਰਕਾਰ ਉਸ ਪਾਲਿਸੀ ਨੂੰ ਐਸ ਪਰ ਲਾਅ ਇੰਪਲੀਮੈਂਟ ਕਿਉਂ ਨਹੀਂ ਕਰ ਪਾ ਰਹੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਮੀ ਕਿੰਨੀ ਹੈ ਪੰਜਾਬ ਸਰਕਾਰ ਦੀਆਂ ਦਿੱਲੀ ਸਰਕਾਰ ਪੰਜਾਬ ਸਰਕਾਰ ਦੀ ਕਮੀ ਹੈ ਛੋਟਾ ਬ੍ਰੇਕ ਲਓ ਮੈਂ ਛੋਟਾ ਛੋਟਾ ਬਾਦਲਾਂ ਦੀ ਬਸਾਂ ਠੀਕ ਹੈ ਮੈਂ ਛੋਟਾ ਬ੍ਰੇਕ ਲੈਣਾ ਸਾਹਿਬ ਚਾਹੁੰਦੇ ਬਾਦਲਾਂ ਦੀ ਬਸਾਂ ਠੀਕ ਹੈ ਹੁਣ ਨਾ ਪਹਿਲਾਂ ਸਿਰਾ ਦੇਖੀ ਸਰਕਾਰ ਸੀ ਉਹਨਾਂ ਨੇ ਵੀ ਪਰਮਿਟ ਨਹੀਂ ਕੀਤੀ ਮੈਂ ਆ ਰਿਹਾ ਕਲੀਅਰ ਸਾਹਿਬ ਆ ਰਿਹਾ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਵਾਂਗੇ 424 ਚੋਂ 225 ਵਾਅਦੇ ਪੂਰੇ ਕਰਨ ਦਾ ਜਿਹੜਾ 75% ਵਾਅਦੇ ਪੂਰੇ ਕਰਨ ਦਾ ਰਿਪੋਰਟ ਕਾਰਡ ਆ ਉਹਦਾ ਪਮਾਨਾ ਹੈ ਕੀ ਆ ਦਰਸ਼ੀ ਸਾਡੇ ਨਾਲ ਹੈਗੇ ਬ੍ਰੇਕ ਤੋਂ ਵਾਪਸ ਆ ਕੇ ਸਿੱਧਾ ਸਵਾਲ ਇਹਨਾਂ ਕੋਲੇ ਹੋਵੇਗਾ ਚਲੋ ਸਵਾਲ ਇੱਕੋ ਪੁੱਛਣ ਵੱਡਾ ਸਵਾਲ ਅਸੀਂ ਇਹ ਪੁੱਛਣਾ ਪੰਜਾਬ ਦੀ ਆਵਾਮ ਨੇ 3 ਸਾਲ ਵਿੱਚ ਕੈਪਟਨ ਦਾ ਕਿਹੜਾ ਰਾਜ ਦੇਖਿਆ ਦਰਸ਼ੀ ਜੀ ਵਾਰ ਵਾਰ ਇੱਕੋ ਸਵਾਲ ਆ ਰਿਹਾ ਮਾਫੀਆ ਰਾਜ ਹੁਣ ਵੀ ਇੱਥੇ ਵੀ ਇਹੀ ਸਵਾਲ ਆ ਰਿਹਾ ਕਿਉਂ ਆ ਰਿਹਾ ਇਹ 3 ਸਾਲ ਬਾਅਦ ਵੀ ਕਿਉਂ ਮੈਂ ਤਾਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਿਆ ਵੀ ਮਾਫੀਆ ਕਾਇਮ ਹੈ ਮਾਫੀਏ ਨੂੰ ਕਾਬੂ ਕਰਨ ਲਈ ਕੈਪਟਨ ਅਮਰਿੰਦਰ ਸਿੰਘ ਨੇ ਅੱਜ ਵੀ ਪੂਰਾ ਦਾਅਵਾ ਕੀਤਾ ਕੈਪਟਨ ਅਮਰਿੰਦਰ ਸਿੰਘ ਲੱਗਦਾ ਹੈ ਵੀ ਜਿਹੜੀ ਅਫਸਰਸ਼ਾਹੀ ਹੈ ਨਾ ਉਹਦੇ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਨੇ ਉਹਦੇ ਕਰਕੇ ਮਾਫੀਆ ਨੂੰ ਕਾਬੂ ਨਹੀਂ ਕੀਤਾ ਜਾ ਰਿਹਾ ਜਿਹੜੀ ਸੱਚਾਈ ਦਿਸ ਰਹੀ ਹੈ ਸਾਹਮਣੇ ਕਿਉਂਕਿ ਜਿਹੜੇ ਉਹਨਾਂ ਦੀ ਕੈਬਨਿਟ ਸਾਥੀ ਹੈ ਉਹ ਵੀ ਸਾਰੇ ਮਾਫੀਆ ਦੇ ਖਿਲਾਫ ਨੇ ਜਿਹੜੀ ਅਫਸਰਸ਼ਾਹੀ ਹੈ ਜਿਹੜੀ ਉੱਪਰਲੀ ਜਿਹੜੀ ਉਹਨਾਂ ਦੇ ਸਲਾਹਕਾਰ ਨੇ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਨੇ ਸਾਰੇ ਚਾਹੁੰਦੇ ਹੈ ਦਿਖਦੇ ਹੈ ਪਰ ਜੇ ਆਪਾਂ ਥੱਲੇ ਫੀਲਡ 'ਚ ਜਾਂਦੇ ਹਾਂ ਉੱਥੇ ਸਭ ਕੁਛ ਸੇਮ ਲੱਗਦਾ ਜਿਵੇਂ ਪਿਛਲੀ ਸਰਕਾਰ ਵੇਲੇ ਸੀ ਹੁਣ ਇਹ ਲੱਗਦਾ ਹੈ ਵੀ ਜਿਵੇਂ ਅੱਜ ਕੈਪਟਨ ਅਮਰਿੰਦਰ ਸਿੰਘ ਨੇ ਦਾਅਵਾ ਕੀਤਾ ਵੀ ਹੁਣ ਉਹ ਸਖਤੀ ਲਾਗੂ ਕਰਨਗੇ ਕੁਛ ਉਹਨਾਂ ਨੇ ਲੈਂਡ ਮਾਫੀਆ 'ਤੇ ਕੀਤਾ ਹੀ ਹੈ ਆ ਰੇਤ ਮਾਫੀਏ 'ਤੇ ਪਰਸੋਂ ਛਾਪੇ ਮਰਵਾਏ ਹੈ ਕੁਛ ਬੰਦੇ ਫੜੇ ਆ ਰਾਤ ਨੂੰ ਹੁੰਦੀ ਜਿਹੜੀ ਮਾਈਨਿੰਗ ਨੂੰ ਰੋਕਣ ਲਈ ਇਸ ਤਰ੍ਹਾਂ ਹੀ ਅੱਜ ਉਹਨਾਂ ਨੇ ਟਰਾਂਸਪੋਰਟ ਬਾਰੇ ਵੀ ਕਿਹਾ ਵੀ ਅਸੀਂ ਸੁਪਰੀਮ ਕੋਰਟ 'ਚ ਉੱਥੋਂ ਅਪਹੋਲਡ ਹੋਇਆ ਫੈਸਲਾ ਅਸੀਂ ਉਹ ਜਿਹੜੇ 24-24 ਕਿਲੋਮੀਟਰ ਪੁਰਾਣੇ ਟਰਾਂਸਪੋਰਟਰਾਂ ਨੇ ਵਧਾ ਲਏ ਸੀ ਨਜਾਇਜ਼ ਇੱਕ ਵਾਰੀ ਤੋਂ ਜ਼ਿਆਦਾ ਉਹ ਅਸੀਂ ਕੈਂਸਲ ਕਰ ਰਹੇ ਹਾਂ ਲੋਕਾਂ ਨੂੰ ਆਮ ਲੋਕਾਂ ਨੂੰ 2000 ਪਰਮਿਟ ਦੇ ਰਹੇ ਹਾਂ ਦਰਸ਼ੀ ਮੇਰੇ ਬੜੇ ਸਵਾਲ ਸਿੱਧੇ ਹੁੰਦੇ ਦਰਸ਼ੀ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਤੁਸੀਂ ਹਾਂਜੀ ਟਰਾਂਸਪੋਰਟ ਮਾਫੀਆ ਦਾ ਜ਼ਿਕਰ ਹੁੰਦਾ ਕੈਪਟਨ ਅਮਰਿੰਦਰ ਸਿੰਘ ਅੱਗੇ ਤਾਂ ਫਿਰ ਕਹਿੰਦੇ ਆ ਅਦਾਲਤਾਂ 'ਚ ਕੇਸ ਚੱਲਦੇ ਪਏ ਆ ਜੇ ਬੇਅਦਬੀ ਵਾਲਾ ਮਾਮਲਾ ਆਉਂਦਾ ਉਹ ਵੀ ਕਹਿੰਦੇ ਅਦਾਲਤਾਂ ਵਿੱਚ ਫਸੇ ਹੋਏ ਸੀ ਅਸੀਂ ਇਹ ਸਾਰੇ ਸਵਾਲ ਅਸੀਂ ਕੋਰਟਾਂ 'ਤੇ ਪਾ ਕੇ ਆਪਦੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਤਾਂ ਨਹੀਂ ਲੱਗੇ ਹੋਏ ਨਹੀਂ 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 ਕੇਪੀ ਸਾਹਿਬ ਉਹ ਤਾਂ ਆਪਣੇ ਸਾਹਮਣੇ ਆ ਆਪਾਂ ਸਾਰੇ ਪੜ੍ਹੇ ਲਿਖੇ ਹਾਂ ਕੋਰਟਾਂ ਦੇ ਵਿੱਚ ਤਾਂ ਫਸੇ ਹੋਏ ਆ ਕੇਸ 'ਚ ਤਾਂ ਕੋਈ ਸ਼ੱਕ ਹੀ ਨਹੀਂ ਪਰ ਜਿਹੜੀ ਗੱਲ ਅਸਲ ਲੋਕ ਚਾਹੁੰਦੇ ਆ ਨਾ ਜਾਂ ਆਪਾਂ ਵੀ ਚਾਹੁੰਦੇ ਹਾਂ ਆਪਾਂ ਚਾਹੁੰਦੇ ਹਾਂ ਵੀ ਇਮੀਡੀਏਟ ਐਕਸ਼ਨ ਹੋਵੇ ਉਹ ਨਹੀਂ ਹੋ ਰਿਹਾ ਕਾਂਗਰਸੀ ਵਰਕਰ ਵੀ ਚਾਹੁੰਦੇ ਆ ਇਹ ਨਹੀਂ ਵੀ ਕਾਂਗਰਸੀ ਨਹੀਂ ਚਾਹੁੰਦੇ ਆਪਾਂ ਉਹਨਾਂ ਨੂੰ ਕਹਿ ਨਹੀਂ ਸਕਦੇ ਵੀ ਕਾਂਗਰਸੀ ਵਰਕਰ ਬਾਦਲਾਂ ਦੇ ਨਾਲ ਰਲੇ ਆ ਜਾਂ ਆਪ ਨਾਲ ਰਲੇ ਨਹੀਂ ਇਹ ਤੁਹਾਨੂੰ ਰਲੇ ਹੋਏ ਲੱਗਦੇ ਆ ਨਹੀਂ ਜੀ ਨਹੀਂ ਸਰਕਾਰ ਰਲੀ ਹੋਈ ਲੱਗਦੀ ਆ ਪਿਛਲੀ ਸਰਕਾਰ ਦੇ ਨਾਲ ਨਹੀਂ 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 ਅੱਛਾ ਤੁਹਾਨੂੰ ਨਹੀਂ ਲੱਗਦੀ ਬਾਬਾ ਜੀ ਨਾ ਨਾ ਬਾਬਾ ਜੀ ਉਹ ਤੁਸੀਂ ਜਾਣਦੇ ਹੋ ਲੋਕਾਂ ਵਿੱਚ ਵਿਚਰਦੇ ਹੋ ਤੁਸੀਂ ਆਪਦੇ ਹਲਕੇ ਵਿੱਚ ਵਾਹ ਮਕਬੂਲ ਹੋ ਤਾਂ ਲੋਕ ਸਵਾਲ ਨਹੀਂ ਕਰਦੇ ਗੇ ਕੀ ਕਾਰਵਾਈਆਂ ਕਰਦੇ ਪਏ ਹੋ ਤੁਸੀਂ ਲੋਕ ਪੂਰੇ ਖੁਸ਼ ਨੇ ਸਾਰੇ ਵਰਗਾਂ ਦੇ ਲੋਕ ਖੁਸ਼ ਨੇ ਚਾਹੇ ਉਹ ਪੰਜਾਬ ਦਾ ਕਿਸਾਨ ਹੈ ਵਪਾਰੀ ਹੈ ਕਾਰਖਾਨੇਦਾਰ ਹੈ ਮਜ਼ਦੂਰ ਹੈ ਮੁਲਾਜ਼ਮ ਹੈ ਦੁਕਾਨਦਾਰ ਹੈ ਯੂਥ ਹੈ
ਸਾਰੇ ਵਰਗਾਂ ਦੇ ਲੋਕ ਪੂਰੇ ਖੁਸ਼ ਨੇ, ਕੈਪਟਨ ਕੋਈ ਨਾਰਾਜ਼ ਨਹੀਂ ਹੈ ਬਾਬਾ ਜੀ। ਉਹ ਵੋਟਾਂ ਵੇਲੇ ਆਉਂਦਾ ਹੈ ਤੇ ਵੋਟਾਂ ਵੇਲੇ ਤੁਸੀਂ ਦੇਖ ਲਓ ਅਸੀਂ 8 ਸੀਟਾਂ ਹੁਣ ਜਿੱਤੇ ਆ, ਅਸੀਂ ਬੜੀ ਸ਼ਾਨ ਨਾਲ ਸਰਕਾਰ ਬਣਾਈ ਹੈ ਤੇ ਹੋਰ ਕੀ ਹੁੰਦਾ। ਆ ਗੁਆਂਢੀਆਂ ਦਾ ਕੰਮ ਦੇਖ ਲਓ, ਇਹਨਾਂ ਨੇ 10 ਸਾਲਾਂ ਜੋ ਕੀਤਾ ਸੀ ਇਹਨਾਂ ਨੂੰ ਵੀ ਪ੍ਰਸ਼ਾਦ ਦੇ ਤਾ ਲੋਕਾਂ ਨੇ। ਬਾਬਾ ਜੀ ਤੁਸੀਂ ਇੱਕ ਵਾਰੀ ਇਹ ਹਰ ਵਾਰੀ ਇਹ ਗੱਲ ਕਹਿ ਕੇ ਵੱਜ ਜਾਂਦੇ ਹੋ ਕਿ ਲੋਕ ਫੈਸਲਾ ਕਰਦੇ ਆ, ਵੋਟਾਂ ਨਾਲ ਸਾਰੇ ਫੈਸਲੇ ਮੰਨੇ ਨਹੀਂ। ਵੋਟ ਕਮਾਲ ਆ ਤੁਹਾਡੇ ਨਹੀਂ, ਇੱਕ ਮਿੰਟ ਮੈਂ ਬਾਬਾ ਜੀ ਤੁਹਾਡਾ ਸਵਾਲ ਇਸ ਕਰਕੇ ਮੈਂ ਦੁਬਾਰਾ ਲੈ ਰਿਹਾ, ਤੁਹਾਡੇ ਆਪਦੇ ਐਮ ਐਲ ਏ ਕਦੇ ਡਰੱਗ ਮਾਫੀਆ ਦੇ ਖਿਲਾਫ਼ ਖੜੇ ਹੋ ਜਾਂਦੇ ਆ, ਕਦੇ ਟਰਾਂਸਪੋਰਟ ਮਾਫੀਆ ਦੇ ਖਿਲਾਫ਼ ਖੜੇ ਹੋ ਜਾਂਦੇ ਆ, ਉਹਨਾਂ ਨੂੰ ਤਾਂ ਮਨਾ ਲਓ ਤੁਸੀਂ। ਇਹ ਇੱਕ ਅੱਛੇ ਲੋਕ ਤਾਂ ਮੰਨੇ ਹੋਏ ਆ, ਇਹ ਬਾਦਲ ਵਾਂਗੂ ਡਰ ਨਹੀਂ ਪੈਦਾ ਕੀਤਾ, ਅੱਛੇ ਲੋਕਤੰਤਰ ਦੀ ਨਿਸ਼ਾਨੀ ਆ ਕਿ ਅਸੀਂ ਜਿੱਥੇ ਕਿਤੇ ਕੋਈ ਗਲਤ ਲੱਗਦਾ ਉਹਦੀ ਗੱਲ ਵੀ ਕਰ ਸਕਦੇ ਹਾਂ, ਆਪਣੇ ਨੇਤਾ ਤੱਕ ਪਹੁੰਚਾ ਸਕਦੇ ਹਾਂ। ਵਧੀਆ ਗੱਲ ਆ, ਇਹ ਹੋਣਾ ਚਾਹੀਦਾ। ਇਹਨਾਂ ਮਤਲਬ ਗਲਤ ਹੋ ਰਿਹਾ ਸਰਕਾਰ ਨਹੀਂ, ਜੇ ਕਿਤੇ ਹੋਵੇ ਤਾਂ ਉਹਦੇ ਲਈ ਕਹਿਣਾ ਕੋਈ ਮਾੜੀ ਗੱਲ ਨਹੀਂ। ਸਤਵੀਰ ਵਾਲੀਆ ਟਰਾਂਸਪੋਰਟ ਮਾਫੀਆ ਬਾਰੇ ਤੁਸੀਂ ਬੋਲ ਰਹੇ ਸੀਗੇ। ਮੈਂ ਟਰਾਂਸਪੋਰਟ ਦੀ ਉਹ ਗੱਲ ਕਰ ਰਿਹਾ ਸੀ। ਦੇਖੋ ਸੁਪਰੀਮ ਕੋਰਟ ਨੇ, ਆਨਰੇਬਲ ਸੁਪਰੀਮ ਕੋਰਟ ਨੇ ਇਹ ਜਿਹੜੀ 24 ਕਿਲੋਮੀਟਰ ਵਾਲੀ ਗੱਲ ਕੀਤੀ ਹੈ, ਉਹ ਨੰਬਰ ਆਫ ਪਰਮਿਟਸ ਜਿਹੜੇ ਹੈਗੇ ਆ ਉਹ ਪਰਮਿਟ ਜਿਹੜੇ ਕੈਂਸਲ ਕਰਨ ਦੀ ਗੱਲ ਕੀਤੀ ਹੈ, ਪਰ ਸਾਲ ਦੇ ਉੱਪਰ ਹੋ ਗਿਆ ਅੱਜ ਤੱਕ ਸਰਕਾਰ ਨੇ ਇੰਪਲੀਮੈਂਟ ਨਹੀਂ ਕੀਤਾ। ਫਿਰ ਆ ਜਾਓ ਆਨਰੇਬਲ ਹਾਈ ਕੋਰਟ ਨੇ ਰੂਟਸ ਪ੍ਰਾਈਵੇਟ ਬੱਸਿਸ ਜਿਹੜੀਆਂ ਹੈਗੀਆਂ, ਜਿਵੇਂ ਆਪਣਾ ਬਾਦਲਾਂ ਦੇ ਰਿਲੇਟਡ ਬੱਸਿਸ ਹੈਗੀਆਂ, ਦੂਜੀਆਂ ਬੱਸਿਸ ਹੈਗੀਆਂ, ਪ੍ਰਾਈਵੇਟ ਬੱਸਿਸ ਹੈਗੀਆਂ, ਉਹ ਪ੍ਰਾਈਵੇਟ ਬੱਸਿਸ ਦੀ ਟਾਈਮਿੰਗ ਦੀ ਗੱਲ ਕੀਤੀ, ਸਰਕਾਰੀ ਬੱਸਾਂ ਦੀ ਟਾਈਮਿੰਗ ਦੀ ਰੀਸ਼ਡਿਊਲਿੰਗ ਦੀ ਗੱਲ ਕੀਤੀ, 6 ਮਹੀਨੇ ਦੇ ਉੱਪਰ ਹੋ ਗਿਆ। ਉਹ ਪ੍ਰਾਈਵੇਟ ਬੱਸਾਂ ਦੀ ਜਿਹੜਾ ਟਾਈਮ 10 ਤੋਂ 12 ਮਿੰਟ ਹੈ ਅਤੇ ਸਰਕਾਰੀ ਬੱਸਾਂ ਦਾ 2 ਤੋਂ 3 ਮਿੰਟ ਹੈ, ਅਤੇ ਪ੍ਰਾਈਵੇਟ ਬੱਸਾਂ ਪਹਿਲਾਂ ਚੱਲਦੀਆਂ, ਸਰਕਾਰੀ ਬਾਅਦ ਚੱਲਦੀਆਂ। ਕਈ ਵਾਰ ਇੰਸੀਡੈਂਟ ਇਹ ਵੀ ਆਇਆ ਕਿ ਸਰਕਾਰੀ ਬੱਸਾਂ ਨੂੰ ਪ੍ਰਾਈਵੇਟ ਬੱਸਾਂ ਦੇ ਕੰਡਕਟਰਾਂ ਨੇ ਕੁੱਟਿਆ ਵੀ ਹੈ, ਪੰਜਾਬ ਸਰਕਾਰ ਦੇ ਹੁੰਦੇ ਹੋਏ, ਕਾਂਗਰਸ ਸਰਕਾਰ ਦੇ ਹੁੰਦੇ ਹੋਏ, ਪਰ ਉਹ ਰੀਸ਼ਡਿਊਲਿੰਗ ਨੂੰ 6-6 ਮਹੀਨੇ ਕਿਉਂ ਲੱਗ ਰਹੇ? ਇਹਦਾ ਮਤਲਬ ਕਾਂਗਰਸ ਸਰਕਾਰ ਜਿਹੜੀ ਹੈ ਉਹ ਟਰਾਂਸਪੋਰਟ ਦੇ ਜਿਹੜਾ ਧੰਦਾ ਚੱਲ ਰਿਹਾ ਉਹਦੇ ਨਾਲ ਮਿਲੀ ਹੋਈ ਹੈ, ਉਹਨਾਂ ਨਾਲ ਮਿਲ ਕੇ ਕੰਮ ਕਰ ਰਹੀ ਹੈ, ਉਹਨਾਂ ਨਾਲ ਪ੍ਰੋਫਿਟ ਖਾ ਰਹੀ ਹੈ। ਇਹੀ ਇੱਕ ਰੀਜ਼ਨ ਹੈਗਾ ਕਿ ਤਾਂ ਹੀ ਉਸ 'ਤੇ ਸੀਰੀਅਸ ਨਹੀਂ ਹੈਗੀ ਉਹ ਆਨਰੇਬਲ ਸੁਪਰੀਮ ਕੋਰਟ ਤੋਂ, ਆਨਰੇਬਲ ਹਾਈ ਕੋਰਟ ਦੇ ਆਰਡਰਾਂ ਤੋਂ ਬਾਅਦ ਵੀ। ਹਾਂ ਮਿਸਟਰ ਕਲੇਰ, ਟਰਾਂਸਪੋਰਟ ਮਾਫੀਆ ਜ਼ਿਕਰ ਹੋ ਰਿਹਾ ਵਾਰ ਵਾਰ। ਨਹੀਂ ਮੈਂ ਫਿਰ ਸਤਵੀਰ ਜੀ ਨੂੰ ਕਹੂੰਗਾ ਕਿ ਆਪਣਾ ਡਾਟਾ ਚੈੱਕ ਕਰਨ, ਜਿਹੜੀ ਇਹ ਬਾਦਲਾਂ ਦੀ ਬੱਸ ਵਾਲੀ ਗੱਲ ਕਰ ਰਹੇ ਨੇ, ਕਿਤੇ ਇਹ ਨਾ ਹੋਵੇ ਕਿ ਕੇਜਰੀਵਾਲ ਸਾਹਿਬ ਵਾਂਗੂ ਬਾਅਦ ਜਿਹੜੀ ਮਜੀਠੀਆ ਡਰੱਗ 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 ਕਹਿੰਦੇ ਰਹੇ, ਫਿਰ ਕਿਤੇ ਲਿਖਤੀ ਮਾਫੀਆਂ ਵੀ ਹੋ ਜਾਂਦੀਆਂ ਨੇ। ਸੋ ਪਹਿਲਾਂ ਡਾਟਾ ਚੈੱਕ ਕਰੋ, ਅਗਰ ਬੱਸ ਹੈਗੀ ਆ ਤਾਂ ਗੱਲ ਕਰੋ। ਮੈਂ ਦਾਅਵੇ ਨਾਲ ਕਹਿਣਾ ਕਿ ਜਿਹੜੀਆਂ ਤੁਸੀਂ ਬੱਸਾਂ ਦੀ ਗੱਲ ਕਰ ਰਹੇ ਹੋ, ਮਾਫੀਆ ਦੀ ਗੱਲ ਕਰ ਰਹੇ ਹੋ, ਉਹਨੂੰ ਸਟੈਬਲਿਸ਼ ਕਰੋ ਬਿਨਾਂ ਉਸ ਤੋਂ ਇਲਜ਼ਾਮ ਨਾ ਲਗਾਓ। ਔਰ ਦੂਜੀ ਗੱਲ, ਅਗਰ ਪੰਜਾਬ ਦੇ ਵਿੱਚ ਕੁਝ ਵੀ ਗਲਤ ਹੋ ਰਿਹਾ, ਅਗਰ ਪਿਛਲੀ ਸਰਕਾਰ ਦੀਆਂ ਕੋਈ ਗਲਤੀਆਂ ਨੇ, ਅੱਜ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਸਰਕਾਰ ਤੋਂ ਬਾਹਰ ਬੈਠਾ, ਮੈਂ ਫਿਰ ਦੁਬਾਰਾ ਕਹੂੰਗਾ ਕਾਂਗਰਸ ਵਾਲੇ ਜਿਹੜੇ ਪੂਰੇ ਸਰਕਾਰ ਦੇ ਵਿੱਚ ਨੇ ਫੜ ਕੇ ਅੰਦਰ ਦੇਣ। ਤੀਜੀ ਗੱਲ, ਜੋ ਅੱਜ ਅਮਰਿੰਦਰ ਸਿੰਘ ਜੀ ਦੀ ਆਪਾਂ ਡਿਬੇਟ ਕਰ ਰਹੇ ਹਾਂ, ਜੋ ਉਹਨਾਂ ਨੇ ਆਪਣੀ ਸਰਕਾਰ ਦਾ ਰਿਪੋਰਟ ਕਾਰਡ ਜਾਰੀ ਕੀਤਾ ਹੈ, ਹੁਣੀ ਜਿਹੜੇ ਕਾਂਗਰਸ ਦੇ ਪ੍ਰਵਕਤਾ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਜੀ ਸਾਰੇ ਵਰਗ ਖੁਸ਼ ਨੇ। ਇਹ ਇੱਕ ਵਾਰੀ ਮੈਨੂੰ ਚੈਨਲ ਦੇ ਉੱਤੇ ਦੱਸਣ ਤਾਂ ਸਹੀ ਵੀ ਕਿਹੜਾ ਵਰਗ ਖੁਸ਼ ਹੈ, ਫਿਰ ਚਾਹੇ ਉਹ ਇੰਪਲੋਈ ਲਾ ਲਓ ਜਿਨ੍ਹਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਡੀਏ ਦੀ ਕਿਸ਼ਤਾਂ ਨਹੀਂ ਮਿਲ ਰਹੀਆਂ, ਚਾਹੇ ਬੁਢਾਪਾ ਪੈਨਸ਼ਨ ਲਾ ਲਓ, ਚਾਹੇ ਸੋਸ਼ਲ ਆਟਾ ਦਾਲ ਜਿਹੜੀ ਸਕੀਮ ਸੀ, ਸੋਸ਼ਲ ਵੈਲਫੇਅਰ ਸਕੀਮ ਆ ਉਹ ਲਾ ਲਓ, ਚਾਹੇ ਪੰਜਾਬ ਦੀ ਮਹਿੰਗੀ ਬਿਜਲੀ ਲਾ ਲਓ, ਚਾਹੇ ਅਨਇੰਪਲੋਇਮੈਂਟ ਲਾ ਲਓ, ਇਹ ਦੱਸਣ ਤਾਂ ਸਹੀ ਜਿਹੜਾ ਬਰਗਾੜੀ ਦੇ ਉੱਤੇ ਐਡੀ ਸਿਆਸਤ ਕੀਤੀ, ਧਾਰਮਿਕ ਸਿਆਸਤ ਕੀਤੀ, ਉਹ ਅੱਜ ਕਿੱਥੇ ਖੜੇ ਆ? ਬਹਿਬਲ ਕਲਾਂ ਦੀ ਜਾਂਚ ਸ਼ੁਰੂ ਤੋਂ ਪੰਜਾਬ ਸਰਕਾਰ ਕੋਲ ਆ, ਕੈਪਟਨ ਅਮਰਿੰਦਰ ਸਿੰਘ ਜੀ ਕਹਿੰਦੇ, ਮੈਂ ਫਿਰ ਦੁਬਾਰਾ ਇਹ ਗੱਲ ਕਹਿ ਦਿੰਦਾ ਕਿ ਬਹਿਬਲ ਕਲਾਂ ਦਾ ਇੱਕ ਵੀ ਕੇਸ ਕਿਸੇ ਕੋਰਟ ਦੇ ਵਿੱਚ ਨਾ ਪੈਂਡਿੰਗ ਹੈ ਨਾ ਸਟੇ ਹੈ, ਉਹਦੇ ਤੇ ਕੀ ਐਕਸ਼ਨ ਲਿਆ ਉਹ ਵੀ ਦੱਸਣ। ਦਰਸ਼ੀ ਮੈਨੂੰ ਇੱਕ ਚੀਜ਼ ਸਮਝਾਓ ਤੁਸੀਂ, ਜਿਹੜੇ ਅਕਾਲੀ ਦਲ ਦੇ ਸਪੋਕਸਪਰਸਨ ਬੈਠੇ ਆ ਕਲੇਰ ਸਾਹਿਬ, ਇਹ ਚੈਲੰਜ ਕਰ ਰਹੇ ਆ ਸਰਕਾਰ ਨੂੰ, ਤੇ ਇਹ ਚੈਲੰਜ ਪਹਿਲੀ ਵਾਰ ਨਹੀਂ ਹੋਇਆ, ਇਹਨਾਂ ਦੇ ਸਾਰੇ ਲੀਡਰ ਚੈਲੰਜ ਕਰਦੇ ਆ, ਜੇ ਇੰਨਾ ਹੀ ਸਾਡੇ ਤੋਂ ਤੰਗ ਸੀ ਤੁਸੀਂ ਜਾਂ ਤੰਗ ਹੋ ਤੇ ਸਾਨੂੰ ਫੜ ਕੇ ਅੰਦਰ ਕਿਉਂ ਨਹੀਂ ਦਿੰਦੇਗੇ? ਇਹ ਚੈਲੰਜ ਕੈਪਟਨ ਅਮਰਿੰਦਰ ਸਿੰਘ ਕਬੂਲ ਕਿਉਂ ਨਹੀਂ ਕਰਦੇ ਪਏ ਫਿਰ? ਨਹੀਂ, ਕੈਪਟਨ ਅਮਰਿੰਦਰ ਸਿੰਘ ਕਬੂਲ ਕਰਦੇ ਆ, ਉਹਨਾਂ ਨੇ ਅਜੇ ਵੀ ਕਿਹਾ ਹੈ, ਉਹ ਕਹਿੰਦੇ ਵੀ ਜਿਹੜਾ ਕੋਰਟ ਦੇ ਵਿੱਚ ਪਹਿਲਾਂ ਤਾਂ CBI ਨੇ ਕੇਸ ਨੂੰ ਉਲਝਾ ਕੇ ਰੱਖਿਆ, ਤੁਹਾਨੂੰ ਸਾਰਿਆਂ ਨੂੰ ਪਤਾ, ਉਸ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ ਵੀ CBI ਕਹਿੰਦੀ ਰਹੀ ਜੀ ਅਸੀਂ ਇਨਕੁਆਇਰੀ ਕਰਾਂਗੇ, ਉਹਨਾਂ ਨੇ ਸਟੇ ਲੈ ਲਿਆ, ਫਿਰ ਸਟੇ ਟੁੱਟਿਆ, CBI ਫਿਰ ਸੁਪਰੀਮ ਕੋਰਟ ਚਲੀ ਗਈ, ਫਿਰ ਸੁਪਰੀਮ ਕੋਰਟ ਤੋਂ ਹੁਣ ਵਾਪਸ ਆਇਆ, ਹੁਣੇ ਹੀ ਜਸਟ ਹੁਣੇ ਹੀ ਵਾਪਸ ਆਇਆ KP ਸਾਹਿਬ, ਤੁਸੀਂ ਜਾਣੀ ਜਾਣੋ। ਪਰ ਜਿਹੜੀ ਗੱਲ ਮੈਂ ਉੱਥੇ ਫਿਰ ਆਉਂਦਾ ਵੀ ਲੋਕ ਇਹ ਚਾਹੁੰਦੇ ਸੀ ਵੀ ਇਮੀਡੀਏਟ ਐਕਸ਼ਨ ਹੁੰਦੇ, ਉਹ ਨਹੀਂ ਹੋਏ, ਉਹ ਕੋਰਟਾਂ ਦੇ ਵਿੱਚ ਉਲਝਣ ਕਰਕੇ ਕੁਛ ਸਰਕਾਰ ਦੀਆਂ ਢਿਲਮਿੱਠ ਨੀਤੀਆਂ ਅਤੇ ਕੁਛ ਅਫਸਰਸ਼ਾਹੀ ਜਿਹੜੀ ਉਹਦੇ ਵਿੱਚ ਇਨਵੋਲਵ ਸੀ। ਕੈਪਟਨ ਅਮਰਿੰਦਰ ਸਿੰਘ ਦੇ 3 ਸਾਲ ਦੇ ਕਾਰਜਕਾਲ ਨੂੰ ਜੇ ਤੁਸੀਂ ਕਹਿ ਰਹੇ ਹੋ ਕੋਰਟ ਦੀਆਂ ਤਰੀਕਾਂ ਵਿੱਚ ਉਲਝੇ ਹੋਏ ਆ, ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਬਰੀ ਕਰ ਦਿਓ? ਬਰੀ ਕਿੱਦਾਂ ਕੀਤਾ ਜਾ ਸਕਦਾ ਜੀ ਜਿੰਨਾ ਚਿਰ ਕੋਈ ਐਕਸ਼ਨ ਨਹੀਂ ਹੁੰਦਾ ਜੀ, ਬਰੀ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ? ਤੁਸੀਂ ਕਹਿ ਰਹੇ ਹੋ ਕੈਪਟਨ ਸਾਹਿਬ ਮਜਬੂਰ ਹੈ? ਨਹੀਂ ਨਹੀਂ, ਮਜਬੂਰ ਤਾਂ ਹੈਗੇ ਆ, ਪਰ ਆਪਾਂ ਬਰੀ ਨਹੀਂ ਨਾ ਕਰ ਸਕਦੇ। ਕਿਹਨ ਤੋਂ ਮਜਬੂਰ ਆ ਸਿਰ? ਅਦਾਲਤਾਂ ਤੋਂ ਮਜਬੂਰ ਹੈ? ਅਦਾਲਤਾਂ ਤੋਂ
ਨਹੀਂ ਏ ਜੀ ਦਫ਼ਤਰ ਤਾਂ ਆਪਦਾ ਕੰਮ ਕਰ ਹੀ ਰਿਹਾ ਉਹ ਉਹਨਾਂ ਦਾ ਕੰਮ ਤਾਂ ਜਿੰਨਾ ਕੁ ਹੁੰਦਾ ਉਹਨਾਂ ਨੇ ਉਹੀ ਕਰਨਾ ਹੁੰਦਾ ਬਾਕੀ ਤਾਂ ਦੂਜੀ ਜਿਹੜੀ ਆਈ ਪੀ ਐੱਸ ਆਈ ਐੱਸ ਅਫਸਰ ਸ਼ਾਹੀ ਹੈ ਨਾ ਉਹਦੇ ਵਿੱਚ ਕੁਛ ਉਲਝਣਾਂ ਹੈਗੀਆਂ ਨੇ ਜਿੱਥੇ ਕਿ ਉੱਥੇ ਆ ਕੇ ਖੜੋਤ ਆ ਜਾਂਦੀ ਹੈ ਉੱਥੇ ਡਿਲੇ ਹੋ ਜਾਂਦੇ ਆ ਕੇਸ ਫਿਰ ਅਦਾਲਤ ਵੱਲ ਚਲਿਆ ਜਾਂਦਾ ਕੇਸ ਠੀਕ ਹੈ ਚਲੋ ਇੱਕ ਹੋਰ ਮੈਂ ਇੱਕ ਹੋਰ ਛੋਟਾ ਇੱਕ ਹੋਰ ਛੋਟਾ ਬ੍ਰੇਕ ਲੈ ਲਵਾਂ ਬ੍ਰੇਕ ਤੋਂ ਵਾਪਸ ਆਊਂਗਾ ਵਾਪਸ ਆ ਕੇ ਸਵਾਲ ਇਹ ਹੋਣਗੇ ਕਿ 1 ਲੱਖ ਨੌਕਰੀਆਂ ਕੈਪਟਨ ਅਮਰਿੰਦਰ ਸਿੰਘ ਨੇ ਐਲਾਨ ਕੀਤੀਆਂ ਵੱਖ ਵੱਖ ਵਰਗਾਂ ਵਿੱਚ ਦਿੱਤੀਆਂ ਜਾਣਗੀਆਂ ਉਹਨਾਂ ਦਾ ਬ੍ਰੇਕਅਪ ਕੀ ਉਹ ਤੁਹਾਡੇ ਸਾਹਮਣੇ ਆ ਜਾਵੇਗਾ ਪਰ ਆਖਰੀ 2 ਸਾਲ ਵਿੱਚ ਕੈਪਟਨ ਕਹਿੰਦੇ ਘਰ ਭਰਨਗੇ ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਵੇਗਾ ਚਲੋ ਅਸੀਂ ਸਵਾਲ ਇੱਕੋ ਪੁੱਛ ਰਹੇ ਹਾਂ ਸਵਾਲ ਅਸੀਂ ਇਹ ਪੁੱਛ ਰਹੇ ਪੰਜਾਬ ਦੀ ਆਵਾਮ ਨੇ 3 ਸਾਲ ਵਿੱਚ ਕੈਪਟਨ ਦਾ ਕਿਹੜਾ ਰਾਜ ਦੇਖਿਆ ਬਾਬਾ ਜੀ ਤੁਸੀਂ ਗਰੀਬਾਂ ਦੇ ਬੜੇ ਹਮਦਰਦ ਹੋ ਗਰੀਬਾਂ ਦੀ ਗੱਲ ਸੁਣਦੇ ਹੋ 5 ਲੱਖ ਪੱਕੇ ਮਕਾਨ ਬਣਾ ਕੇ ਦੇਣੇ ਸੀ ਤੁਸੀਂ ਉੱਥੇ ਇੱਕ ਸਵਾਲ ਪੁੱਛਿਆ ਗਿਆ ਕਿ ਅੰਮ੍ਰਿਤਸਰ ਦੇ ਵਿੱਚ ਅਤੇ ਇੱਕ ਹੋਰ ਇਲਾਕੇ ਦੇ ਵਿੱਚ ਛੱਤ ਡਿੱਗੀ ਆ ਮੀਂਹ ਪੈਣ ਦੇ ਕਾਰਨ ਪਰਿਵਾਰ ਹਾਂ ਤੁਹਾਡੀ ਸਰਕਾਰ ਦੇ ਵੇਲੇ ਜਿਹੜੇ 5 ਲੱਖ ਪੱਕੇ ਮਕਾਨ ਬਣਾਉਣ ਦਾ ਵਾਅਦਾ ਸੀ ਉਹ ਕੀ ਬਣਿਆ ਹੁੰਦਾ ਗੱਲ ਆ ਜੋ ਗੌਰਮੈਂਟ ਦੀਆਂ ਸਕੀਮਾਂ ਨੇ ਜਿਸ ਤਰ੍ਹਾਂ ਕੈਪਟਨ ਸਾਹਿਬ ਨੇ ਦੱਸਿਆ ਕਿ 424 ਸਾਡੇ ਉਹ ਪੁਆਇੰਟ ਸੀ ਜਿਹੜੇ ਅਸੀਂ ਵਾਅਦੇ ਕੀਤੇ ਅਸੀਂ ਇੱਕ ਇੱਕ ਕਰਕੇ ਵਾਅਦੇ ਹੁਣ 75% ਸਰਕਾਰ ਨੇ ਜੋ ਲੋਕਾਂ ਨਾਲ ਪ੍ਰੋਮਿਸ ਕਰਕੇ ਆਈ ਸੀ ਉਹ ਪੂਰੇ ਕੀਤੇ ਨੇ ਆਉਣ ਵਾਲੇ 25% ਕੀ ਅਸੀਂ ਉਹ ਵੀ ਕਰਾਂਗੇ ਅਤੇ ਅਗਲੀ ਸਰਕਾਰ ਵੀ ਅਸੀਂ ਬਣਾਵਾਂਗੇ ਅਤੇ ਮੈਂ ਸਮਝਦਾ ਸਾਰਾ ਕੁਛ ਪੂਰਾ ਹੋਏਗਾ ਇਹ ਇੱਕ ਪ੍ਰੋਸੈਸ ਹੈ ਸਰਕਾਰ ਦਾ ਚੱਲ ਰਿਹਾ ਇੱਕ ਸਾਡੇ ਮੇਰੇ ਵੀਰ ਨੇ ਕਿਹਾ ਸੀ ਕਿ ਜੇ ਸਾਨੂੰ ਅੰਦਰ ਕਰੇ ਅੰਦਰ ਕਰਨ ਵਾਲਾ ਚਾਅ ਅਸੀਂ ਪਿਛਲੀ ਸਰਕਾਰ 'ਚ ਵੀ ਪੂਰਾ ਕਰਤਾ ਸੀ ਜੇ ਇਸ ਦੇ ਵਿੱਚ ਕੋਰਟ ਦੇ ਵਿੱਚ ਚੱਲ ਰਿਹਾ ਜੋ ਵੀ ਬਣੂਗੀ ਇਹਨਾਂ ਨੂੰ ਸਜ਼ਾ ਮਿਲਣੀ ਮਿਲਣੀ ਆ ਮੈਂ ਸਮਝਦਾ ਪੰਜਾਬ ਦੇ ਲੋਕਾਂ ਨੇ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਵੀ ਇਹਨਾਂ ਨੂੰ ਸਜ਼ਾ ਦਿੱਤੀ ਹੈ ਪਹਿਲਾਂ ਵਿਧਾਨ ਸਭਾ ਦੇ ਵਿੱਚ ਸਜ਼ਾ ਦਿੱਤੀ ਆ ਇਹਨਾਂ ਨੇ ਜੋ ਕੁਛ ਕੀਤਾ ਇਹ ਅੱਜ ਗੱਲਾਂ ਕਰਦੇ ਨੇ ਅੱਜ ਇਹ ਲੋਕਾਂ ਦੀ ਕਚਹਿਰੀ 'ਚ ਦੋਸ਼ੀ ਨੇ ਬੇਸ਼ੱਕ ਜਿਹੜੀਆਂ ਦੂਸਰੀਆਂ ਕੋਰਟਾਂ ਨੇ ਜੁਡੀਸ਼ਰੀ ਹੈ ਉਹਦੇ ਵਿੱਚ ਦੋਸ਼ੀ ਕਦੋਂ ਬਣਦੇ ਆ ਉਹ ਕੋਰਟ ਦਾ ਮਾਮਲਾ ਸੀ ਉਹਦੇ ਵਿੱਚ ਕੋਈ ਦਖਲ ਨਹੀਂ ਦਿੰਦੇ ਕੋਈ ਨਾ ਉਸ 'ਤੇ ਬੋਲਦੇ ਆ ਪਰ ਲੋਕਾਂ ਦੀ ਕਚਹਿਰੀ 'ਚ ਦੋਸ਼ੀ ਮੰਨੇ ਗਏ ਨੇ ਇਹ ਪਰਿਵਾਰ ਮੰਨਿਆ ਗਿਆ ਅਕਾਲੀ ਮੰਨੇ ਗਏ ਨੇ ਅੱਜ ਅਕਾਲੀ ਦਲ ਖਰਬੂਜੇ ਦੀਆਂ ਫਾੜੀਆਂ ਵਾਂਗੂ ਹੋ ਰਿਹਾ ਕਿਉਂ ਹੋ ਰਿਹਾ ਉਹ ਲੋਕ ਜਿਹੜੇ ਛੱਡ ਕੇ ਜਾ ਰਹੇ ਨੇ ਉਹਨਾਂ ਨੂੰ ਪੁੱਛ ਕੇ ਦੇਖੋ ਅੱਜ ਢੀਂਡਸੇ ਨੂੰ ਪੁੱਛੋ ਅੱਜ ਬ੍ਰਹਮਪੁਰੇ ਨੂੰ ਪੁੱਛੋ ਕਿ ਅਕਾਲੀ ਦਲ 'ਚ ਕੀ ਨੁਕਸ ਹੈ ਅੱਜ ਕਿਉਂ ਤਰ੍ਹਾਂ ਤਰ੍ਹਾਂ ਦੀਆਂ ਫਾੜੀਆਂ ਵੜ ਰਹੀਆਂ ਨੇ ਕਿਉਂ ਅਕਾਲੀ ਦਲ ਦਾ ਇਹ ਹਾਲ ਹੋ ਰਿਹਾ ਕਲੇਰ ਸਾਹਿਬ ਤੁਸੀਂ ਤਾਂ ਇਸੇ ਕਰਕੇ ਖੇਰੂ ਖੇਰੂ ਹੋ ਰਹੇ ਹੋ ਕਿਉਂਕਿ ਤੁਸੀਂ ਆਪਦੀਆਂ ਗਲਤੀਆਂ 'ਤੇ ਨਹੀਂ ਮੈਂ ਕਾਂਗਰਸ ਦੇ ਬਾਬਾ ਸਾਹਿਬ ਬੜੇ ਹੁੱਬ ਕੇ ਕਹਿੰਦੇ ਨੇ ਮੈਂ ਕਹਿੰਦਾ ਕਿ ਸਾਡਿਆਂ ਨੂੰ ਤਾਂ ਬਾਅਦ 'ਚ ਪੁੱਛੋ ਅਸੀਂ ਤਾਂ ਪਾਵਰ ਤੋਂ ਬਾਹਰ ਬੈਠੇ ਹਾਂ ਕਿਉਂ ਨਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛੀਏ ਕਿਉਂ ਨਾ ਦੂਲੋਂ ਸਾਹਿਬ ਨੂੰ ਪੁੱਛੀਏ ਕਿਉਂ ਨਾ ਜੀਰੇ ਵਾਲੇ MLA ਨੂੰ ਪੁੱਛੀਏ ਕਿਉਂ ਨਾ ਨਵਜੋਤ ਸਿੱਧੂ ਨੂੰ ਪੁੱਛੀਏ ਕਿਉਂ ਨਾ ਪ੍ਰਗਟ ਸਿੰਘ ਨੂੰ ਪੁੱਛੀਏ ਜੀਰੇ ਵਾਲਾ MLA ਤਾਂ ਤੁਹਾਡੇ ਬਾਰੇ ਕਹਿੰਦਾ ਡਰੱਗ ਮਾਫੀਆ ਚਲਾਉਂਦੇ ਹੋ ਤੁਸੀਂ ਅਰੇ ਜੀਰੇ ਵਾਲਾ MLA ਤਾਂ ਸਦਨ ਦੇ ਵਿੱਚ ਖੜਾ ਹੋ ਕੇ ਕਹਿੰਦਾ 2600 ਰੁਪਏ ਟਿਕਟ ਲਾਈ ਆ ਮੈਂ ਜੀਰੇ ਵਾਲੇ MLA ਤੁਸੀਂ ਗੱਲ ਕਰਦੇ ਹੋ ਮੈਂ ਕੇਪੀ ਜੀ 2600 ਰੁਪਏ ਟਿਕਟ ਦਾ ਤੇ ਜਿਗਰ ਸਦਨ ਦੇ ਵਿੱਚ ਕਰਦੇ ਹੋ ਵਿਰੋਧੀ ਦੇ ਖਿਲਾਫ ਤਾਂ ਬੋਲਣਾ ਹੀ ਆ ਉਹ ਤਾਂ ਸਰਕਾਰ ਦੇ ਖਿਲਾਫ ਬੋਲਦਾ ਇਹਨਾਂ ਦੀ ਡਰੱਗ ਪਾਲਿਸੀ ਦੇ ਖਿਲਾਫ ਬੋਲਦਾ ਉਹ ਸੋ ਜੇ ਅਗਰ ਸਾਡੇ ਖਿਲਾਫ ਬੋਲਦਾ ਤਾਂ ਇਹਨਾਂ ਦੇ ਖਿਲਾਫ ਸਾਡੇ ਤੋਂ ਪਹਿਲਾਂ ਬੋਲਦਾ ਤੁਹਾਨੂੰ ਪਸੰਦ ਆ ਕਲਵੀਰ ਸਿੰਘ ਜੀ ਨਾ ਕਲਵੀਰ ਸਿੰਘ ਜੀ ਨਾ ਜੋ ਜਾਖੜ ਸਾਹਿਬ ਬੋਲਦੇ ਨੇ ਉਹਦੇ ਬਾਰੇ ਕਿਉਂ ਨਾ ਸੋਚੀਏ ਸੋ ਮੈਂ ਕੇਪੀ ਜੀ ਦੁਆਰਾ ਇਸ ਗੱਲ ਤੇ ਆ ਜਾਵਾਂ ਕਿ ਜਿਹੜੇ ਅੱਜ ਜੋ ਕੈਪਟਨ ਅਮਰਿੰਦਰ ਸਿੰਘ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਉਹ ਇਸ ਗੱਲ ਤੋਂ ਵੱਧ ਕੇ ਕੁਛ ਨਹੀਂ ਕਿ ਉਹ ਕਾਂਗਰਸ ਦੇ ਵਿੱਚ ਆਪਣੇ ਵਰਚਰਸ ਦੀ ਲੜਾਈ ਲੜ ਰਹੇ ਨੇ ਉਹਨਾਂ ਨੂੰ ਲੱਗਿਆ ਕਿ ਹੁਣ ਕਿਤੇ ਮੈਨੂੰ ਪਿੱਛੇ ਕਰਕੇ ਕੋਈ ਨਵਾਂ ਬੰਦਾ ਨਾ ਆ ਜਾਏ ਸਿਰਫ ਇਸ ਗੱਲ ਕਹਿਣ ਲਈ ਉਹਨਾਂ ਨੇ ਇਕੱਠ ਕੀਤਾ 2022 ਲਈ ਆਪਣੇ ਆਪ ਨੂੰ ਉਮੀਦਵਾਰ ਲਾਣਿਆ ਔਰ ਇੱਕ ਗੱਲ ਹੋਰ ਮੈਂ ਫੇਰ ਦੁਬਾਰਾ ਕਹਿ ਦਿਆਂ ਕਿ ਵੱਡੇ ਵੱਡੇ ਦਾਅਵੇ ਕੀਤੇ ਕਿ 6240 ਸਮਾਰਟ ਸਕੂਲ ਕਿੱਥੇ ਨੇ ਪੰਜਾਬ ਦੀ ਜਨਤਾ ਜਾਣਦੀ ਹੈ 60,000 ਕਰੋੜ ਦੀ ਇਨਵੈਸਟਮੈਂਟ ਆ ਗਈ ਪੰਜਾਬ ਦੇ ਵਿੱਚ ਕਿਤੇ ਇੱਕ ਨੀਂਹ ਪੱਥਰ ਵੀ ਨਹੀਂ ਲੱਗਿਆ ਇੰਡਸਟਰੀ ਮਿਨਿਸਟਰ ਸ਼ਾਮ ਸੁੰਦਰ ਜੀ ਦੱਸ ਦੇਣ ਉਹਨਾਂ ਦੇ ਏਰੀਆ 'ਚ ਕੋਈ ਲੱਗਿਆ ਸਰ ਉਹ ਕਹਿੰਦੇ ਆ 17% ਬਿਜਲੀ ਕੰਜ਼ਪਸ਼ਨ ਵਧੀ ਹੈ ਇਹਦਾ ਮਤਲਬ ਹੈ ਇੰਡਸਟਰੀ ਪੰਜਾਬ 'ਚ ਆ ਰਹੀ ਹੈ ਉਹ ਡਾਟੇ ਦੇ ਰਹੇ ਉੱਥੇ ਮੈਂ ਫਿਰ ਉਹੀ ਕਹਿ ਰਿਹਾ ਨਾ ਜੀ ਕਿ ਦੱਸਣ ਤਾਂ ਸੀ ਗਰਾਊਂਡ ਤੇ ਹੋਇਆ ਕਿ 12.5 ਲੱਖ ਨੌਕਰੀ ਤੁਸੀਂ ਪ੍ਰਾਈਵੇਟ ਜਿਹੜੀਆਂ ਨੌਕਰੀਆਂ ਪਿੰਡਾਂ ਦੇ ਤੁਸੀਂ ਮੋਹਾਲੀ ਇੰਡਸਟਰੀਅਲ ਹੱਬ ਲਾ ਲਓ ਜਿੰਨੀਆਂ ਆਈਆਂ ਠੀਕ ਹੈ ਸੋਨਾਲਿਕਾ ਦਾ ਜਿਹੜਾ ਨਵਾਂ ਪਲਾਂਟ ਲੱਗਿਆ ਜਿਹਦਾ ਉਦਘਾਟਨ ਅਮਰਿੰਦਰ ਸਿੰਘ ਜੀ ਕਰਕੇ ਉਹ ਸਾਡੇ ਟਾਈਮ ਦੇ ਵਿੱਚ ਬਣਿਆ ਇੰਡਸਟਰੀ ਤੁਹਾਡੇ ਟਾਈਮ ਚ ਆਈ ਹੈ ਤੁਹਾਡੇ ਟਾਈਮ ਚ ਥਰਮਲ ਪਲਾਂਟ ਸਾਰੇ ਅਕਾਲੀ ਦਲ ਦੇ ਟਾਈਮ ਦੇ ਵਿੱਚ ਲੱਗੇ ਜਿਨ੍ਹਾਂ ਨੂੰ ਅੱਜ ਚਿੱਟੇ ਹਾਥੀ ਦੱਸਦੇ ਮੈਂ ਫੇਰ ਦੁਬਾਰਾ ਕਹਿ ਦਿਆਂ ਕਿ 2 ਰੁਪਏ 80 ਪੈਸੇ ਬਿਜਲੀ ਲੈ ਕੇ 10 ਰੁਪਏ ਪੰਜਾਬ ਨੂੰ ਵੇਚ ਰਹੇ ਨੇ ਔਰ ਨਿੰਦ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਸੋ ਕਿਤੇ ਨਾ ਅੱਛਾ ਮੈਨੂੰ ਇੱਕ ਕਲੀਅਰ ਸਾਹਿਬ ਤੁਸੀਂ ਬਿਜਲੀ ਦੀ ਗੱਲ ਕਰ ਹੀ ਲਈ ਹੈ ਇਹ ਸਰਕਾਰ ਨੂੰ ਹਫ਼ਤਾ ਤਾਂ ਨਹੀਂ ਜਾਂਦਾ ਬਿਜਲੀ ਕੰਪਨੀਆਂ ਤੋਂ ਮੈਂ ਕੇਪੀ ਜੀ ਫੇਰ ਮਹੀਨਾ ਤਾਂ ਨਹੀਂ ਜਾਂਦਾ ਕੇਪੀ ਜੀ ਸਲਾਨਾ ਤਾਂ ਨਹੀਂ ਕੋਈ ਕੰਟਰੈਕਟ ਹੈਗਾ ਕੇਪੀ ਜੀ ਮੈਂ ਹੁਣ ਤੁਸੀਂ ਮੇਰਾ ਜਵਾਬ ਲੈ ਲਿਓ ਹਾਂ ਕੰਟਰੈਕਟ ਦੇ ਵਿੱਚ ਲਿਖਿਆ 2 ਰੁਪਏ 80 ਪੈਸੇ ਸਰਕਾਰ ਬਿਜਲੀ ਖਰੀਦ ਰਹੀ ਹੈ ਔਰ 10 ਰੁਪਏ ਵੇਚ ਰਹੀ ਹੈ ਸਰਕਾਰ ਜਵਾਬ ਦੇ ਹੈ ਕਿ ਵਿਚਲਾ ਪੈਸਾ ਕਿੱਥੇ ਜਾ ਰਿਹਾ ਕੋਲ ਵਾਸ਼ਿੰਗ ਦਾ ਕੋਈ ਕਲੌਜ਼ ਨਹੀਂ ਹੈਗਾ ਬਿਡਰ ਨੇ ਦੇਣਾ ਹੈ ਸੁਪਰੀਮ ਕੋਰਟ ਤੱਕ ਕਲੀਅਰ ਹੋ ਚੁੱਕਿਆ ਉਹਦਾ 4000 ਕਰੋੜ ਦਿੰਦੇ ਨੇ ਕਿਹਨੂੰ ਦੇ ਰਹੇ ਨੇ ਹੁਣ
ਕਲੀਅਰ ਸਾਹਿਬ, ਸਰਕਾਰ ਨੂੰ ਕੋਈ ਹਫ਼ਤਾ ਤਾਂ ਨਹੀਂ ਆਉਂਦਾ ਜਾਂ ਸਰਕਾਰ ਦੀ ਅਫਸਰਸ਼ਾਹੀ ਕੋਈ ਵਿੱਚੋਂ ਖਾ ਤਾਂ ਨਹੀਂ ਰਹੀ, ਕੋਈ ਲਕੂਨਾ ਹੈਗਾ? ਤੁਹਾਨੂੰ ਪਤਾ ਬਿਜਲੀ ਕੰਪਨੀਆਂ ਨਾਲ ਕੀ ਸਮਝੌਤਾ ਹੋਇਆ ਸੀ ਅਤੇ ਸਰਕਾਰ ਕਿਉਂ ਪੰਜਾਬ ਦੇ ਲੋਕਾਂ ਨੂੰ ਲੁੱਟ ਰਹੀ ਹੈ? KP ਜੀ, ਮੈਂ ਫਿਰ ਦੁਬਾਰਾ ਉਸੇ ਗੱਲ 'ਤੇ ਆ ਜਾਂਦਾ। ਮੈਂ ਵਾਰ ਵਾਰ ਉਹ ਗੱਲ ਕਹਿ ਰਿਹਾ ਕਿ ਜਦੋਂ 2 ਰੁਪਏ 80 ਪੈਸੇ ਬਿਜਲੀ ਖਰੀਦ ਕੇ 10 ਰੁਪਏ ਦੇ ਰਹੇ ਨੇ, ਸਰਕਾਰ ਵਿੱਚੋਂ ਇੰਨਾ ਮੁਨਾਫਾ ਕਮਾ ਰਹੀ ਹੈ ਤਾਂ ਉਹ ਸਾਫ਼ ਹੀ ਜ਼ਾਹਰ ਹੈ। ਮੁਨਾਫਾ ਕਮਾ ਰਹੀ ਹੈ, ਸਰਕਾਰ ਖਾ ਰਹੀ ਹੈ? ਖਾ ਹੀ ਰਹੀ ਹੈ, ਆਪਣੇ ਢਿੱਡ ਭਰ ਰਹੀ ਹੈ, ਆਪਣੇ ਅਫਸਰਾਂ ਦਾ ਢਿੱਡ ਭਰ ਰਹੀ ਹੈ। ਔਰ ਜਿਹੜਾ 4,000 ਕਰੋੜ ਕੋਲ ਵਾਸ਼ਿੰਗ ਦਾ ਦਿੱਤਾ, ਉਹ ਕਿਹਦੀ ਜੇਬ 'ਚ ਗਿਆ ਉਹ ਵੀ ਦੱਸਣ। ਠੀਕ ਹੈ ਸਤਵੀਰ ਵਾਲੀਆ, ਤੁਸੀਂ ਤਾਂ ਵਾਈਟ ਪੇਪਰ ਲੈ ਕੇ ਆਏ ਸੀ ਬਿਜਲੀ 'ਤੇ। ਦੇਖੋ, ਵਾਈਟ ਪੇਪਰ ਤਾਂ ਕੈਪਟਨ ਸਾਹਿਬ ਨੇ ਲੈਣਾ ਸੀ, ਅਸੀਂ ਤਾਂ ਮਤਾ ਲੈ ਕੇ ਆਏ ਸੀਗੇ ਕਿ ਜਿਹੜੇ ਤੁਹਾਡੇ ਅਮਰ ਅਰੋੜਾ ਜੀ ਨੇ ਬੁਕਲੈਟ ਪੇਸ਼ ਕੀਤੀ ਸੀ। ਮੈਂ ਉਹੀ ਕਹਿ ਰਿਹਾ, ਉਹ ਵਾਈਟ ਪੇਪਰ ਨਹੀਂ ਸੀਗਾ, ਵਾਈਟ ਪੇਪਰ ਤਾਂ ਕੈਪਟਨ ਸਾਹਿਬ ਨੇ ਕਿਹਾ ਸੀ, ਬਾਅਦ 'ਚ ਡਰਦੇ ਲਿਆਵਾਂਗੇ। ਅਸੀਂ ਤਾਂ ਮਤਾ ਲੈ ਕੇ ਆਏ ਸੀਗੇ ਕਿ ਜਿਹੜੇ ਬਿਜਲੀ ਦੇ ਕੰਟਰੈਕਟ ਹੈਗੇ ਨੇ ਇਹ ਸਫੇਦ ਹਾਥੀ ਜਿਹੜੇ ਪਾਲੇ ਹੋਏ ਨੇ, ਉਹ ਉਹਨਾਂ ਦੇ ਕੰਟਰੈਕਟ ਕੈਂਸਲ ਕਰੇ ਜਾਣ, ਉਹਨਾਂ ਦੇ PPA ਕੈਂਸਲ ਕਰੇ ਜਾਣ। ਹੋ ਸਕਦੇ ਆ PPA ਕੈਂਸਲ ਹੋ ਸਕਦੇ ਆ, ਇਹਨਾਂ ਦੇ ਸਰ ਆਪਦੇ ਬੰਦੇ, ਆਪਦੇ MLA, ਆਪਦੇ ਮੰਤਰੀ ਖੜੇ ਹੋ ਕੇ ਉੱਥੇ ਕਹਿੰਦੇ ਆ। ਪ੍ਰਗਟ ਸਿੰਘ ਨੇ ਵੀ ਹੁਣੇ ਲਾਸਟ ਇਜਲਾਸ ਦੇ ਵਿੱਚ ਕਿਹਾ ਕਿ ਪਾਵਰ ਪਰਚੇਸ ਐਗਰੀਮੈਂਟ ਆ ਜਿਹੜੇ ਉਹ ਰਿਵਿਊ ਹੋਣੇ ਚਾਹੀਦੇ ਆ, ਰੱਦ ਹੋ ਸਕਦੇ ਆ ਕਿ ਜਾਂ ਰਿਵਿਊ ਹੋ ਸਕਦੇ ਆ? ਦੇਖੋ, ਮੈਂ ਵੀ ਇੱਕ ਐਡਵੋਕੇਟ ਹਾਂ, ਕਲੇਰ ਸਾਹਿਬ ਵੀ ਵਕੀਲ ਨੇ, ਅਤੇ ਕੋਈ ਐਸਾ ਦੁਨੀਆ 'ਚ ਕੰਟਰੈਕਟ ਨਹੀਂ ਬਣਿਆ ਜਿਹਦੀ 100% ਕਲੋਜ਼ ਜਿਹੜੀਆਂ ਤੁਸੀਂ ਫੁੱਲਫਿਲ ਕਰ ਸਕਦੇ ਹੋ। ਕੰਟਰੈਕਟ ਕੈਂਸਲ ਹੋ ਸਕਦੇ ਆ 100%। ਤੁਸੀਂ ਬਿਜਲੀ ਕੰਪਨੀਆਂ ਖਿਲਾਫ ਕੇਸ ਪਾ ਸਕਦੇ? ਮੈਂ ਦੇਖੋ, ਬਤੌਰ ਮੁੱਖ ਵਿਰੋਧੀ ਧਿਰ ਤੁਸੀਂ ਬਿਜਲੀ ਕੰਪਨੀਆਂ ਖਿਲਾਫ ਕੇਸ ਪਾ ਸਕਦੇ? ਦੇਖੋ, ਕੰਟਰੈਕਟ ਜਿਹੜੇ ਹੋਏ ਆ ਉਹ ਸਰਕਾਰ ਦੇ ਨਾਲ ਹੋਏ ਆ ਸਰ, ਵਾਲੀਆ ਸਾਹਿਬ, ਤੇ ਉਹ ਪਾਰਟੀ 'ਚ ਸਰਕਾਰ ਹੈ। ਵਾਲੀਆ ਸਾਹਿਬ, ਤੁਸੀਂ ਪਾ ਸਕਦੇ? PIL ਫਾਈਲ ਹੋ ਸਕਦੀ ਹੈ। ਪਾ ਸਕਦੇ ਹੋ? ਨਹੀਂ ਪਾ ਸਕਦੇ? ਜਰਨਲ ਪਬਲਿਕ ਵੱਲੋਂ ਪਾ ਸਕਦੇ ਹੋ? PIL ਫਾਈਲ ਹੋ ਸਕਦੀ ਹੈ। ਪਰ ਸਰ, ਵਾਲੀਆ ਜੀ, ਸੁਣ ਤਾਂ ਲੋ ਨਾ ਸਰ, ਐਦਾਂ ਨਾ ਕਰੋ। ਮੈਨੂੰ ਐਕਸਪਲੇਨ ਤਾਂ ਕਰਨਾ। ਨਹੀਂ, PIL ਪਾ ਸਕਦੇ ਹੋ ਤੁਸੀਂ? ਪਬਲਿਕ ਪਾਰਟੀ ਪਾ ਸਕ, ਪਬਲਿਕ ਜਿਹੜੀ ਹੈਗੀ ਹੈ, ਜਿਹੜੀ ਬਿੱਲ ਦੇ ਰਹੀ ਹੈ, ਉਹ PIL ਫਾਈਲ ਕਰ ਸਕਦੀ ਹੈ। ਪਰ ਉਹਦਾ ਹਸ਼ਰ ਕੀ ਹੋਏਗਾ ਉਹ ਕਲੇਰ ਸਾਹਿਬ ਵੀ ਚੰਗੀ ਤਰ੍ਹਾਂ ਜਾਣਦੇ ਹੈ। ਸਿਰਫ ਜਿਹੜੀ ਪਾਰਟੀ ਐਗਰੀਮੈਂਟ ਬਿਟਵੀਨ 2 ਪਾਰਟੀਜ਼ ਹੈ, ਗਵਰਨਮੈਂਟ ਐਂਡ ਪ੍ਰਾਈਵੇਟ ਇੰਟਰਪ੍ਰਾਈਜ਼, ਸਰ ਬਿਜਲੀ ਕੰਪਨੀਆਂ ਨੇ ਤਾਂ ਅੱਖਾਂ ਦਿਖਾਤੀਆਂ ਸਰਕਾਰ ਨੂੰ, ਬਿਜਲੀ ਕੰਪਨੀਆਂ ਨੇ ਅੱਖਾਂ ਦਿਖਾਤੀਆਂ। ਮੈਂ 1 ਮਿੰਟ ਕੰਪਲੀਟ ਕਰ ਲਾ, ਮੈਨੂੰ ਪੂਰੀ ਗੱਲ ਤਾਂ ਸੁਣਨ ਦਿਓ। ਤੇ ਇਸ ਕਰਕੇ ਸਰਕਾਰ ਉਸ PPF ਨੂੰ ਰਿਵਿਊ ਵੀ ਕਰ ਸਕਦੀ ਹੈ, ਸਰਕਾਰ ਉਸ PPA ਨੂੰ ਕੈਂਸਲ ਵੀ ਕਰ ਸਕਦੀ ਹੈ, ਪਰ ਨਹੀਂ ਕਰਨਾ ਚਾਹੁੰਦੀ। ਮੈਂ ਹੁਣ ਤੁਹਾਨੂੰ ਇੱਕ ਸਬੂਤ ਦੱਸਾਂ। ਦੱਸੋ ਸਰ। ਨਹੀਂ, ਮੈਂ ਇੱਕ ਸਬੂਤ ਦੱਸਾਂ। ਵਜ੍ਹਾ ਦੱਸੋ, ਵਜ੍ਹਾ ਕਿਉਂ ਨਹੀਂ ਕਰਨਾ? ਮੈਂ ਦੱਸਦਾ ਨਾ ਕਿਉਂ ਨਹੀਂ ਕਰਨਾ ਚਾਹੁੰਦੀ। ਅੱਜ 9.5 ਰੁਪਏ ਦੇ ਕਰੀਬ ਬਿਜਲੀ ਯੂਨਿਟ ਹੋਈ ਹੋਈ ਹੈ। ਆਹ ਮੇਰੇ ਕੋਲ ਸਿਰਫ ਰੋਪੜ ਜ਼ਿਲ੍ਹੇ ਦੇ ਸਾਡੇ ਮੀਡੀਆ ਇੰਚਾਰਜ ਨੇ, ਰੋਪੜ ਦੇ ਰਣਜੀਤ ਸਿੰਘ ਜੀ, ਉਹਨਾਂ ਨੇ RTA ਫਾਈਲ ਕੀਤੀਆਂ ਸੀਗੀਆਂ। ਇਹਨਾਂ 'ਚ ਕੋਈ ਐਸਾ ਸਰਕਾਰੀ ਡਿਪਾਰਟਮੈਂਟ ਨਹੀਂ ਹੈਗਾ ਜਿਹਨੇ ਆਪਣੇ ਬਿਜਲੀ ਦੇ ਬਿੱਲ ਪੇ ਕੀਤੇ ਹੋਏ ਹੋਣ। ਸਰਕਾਰ ਨੇ ਕਰੋੜਾਂ ਰੁਪਏ ਦੀ ਅਦਾਇਗੀ ਜਿਹੜੀ ਹੈ ਉਹ ਬਿਜਲੀ ਜਿਹੜੀ ਆਪਣਾ ਪੰਜਾਬ ਪਾਵਰ ਕਾਰਪੋਰੇਸ਼ਨ ਹੈ ਉਹਨੂੰ ਜਾਣੀ ਹੈ। ਇੱਕ ਹੋਰ ਗੱਲ ਦੇਖੋ, ਹਾਲਾਤ ਇਹ ਹੋ ਚੁੱਕੇ ਆ ਪੰਜਾਬ ਪਾਵਰ ਕਾਰਪੋਰੇਸ਼ਨ ਦੇ, ਰੋਪੜ 'ਚ ਇੱਕ ਅੱਜ ਸਕੂਲ, ਪੰਜਾਬ ਆਪਣਾ ਪਾਵਰ ਕਾਰਪੋਰੇਸ਼ਨ ਦਾ ਇੱਕ ਸਕੂਲ ਬੰਦ ਹੋਣ ਜਾ ਰਿਹਾ ਹੈ, ਜਿਸ 300 ਬੱਚਾ ਪੜ੍ਹ ਰਿਹਾ, ਉਹਨੂੰ ਦੂਜੇ ਸਕੂਲ ਸ਼ਿਫਟ ਕਰ ਰਹੇ। ਕਿਉਂ? ਕਿਉਂਕਿ ਉਹਨਾਂ ਕੋਲ ਫਾਈਨੈਂਸ਼ੀਅਲ ਜਿਹੜੇ ਕ੍ਰਾਈਸਿਸ ਹੋ ਚੁੱਕੇ ਨੇ, ਬੁਰਾ ਹਾਲ ਹੋ ਚੁੱਕਿਆ, ਇਹ ਹਾਲਾਤ ਅੱਜ ਬਣ ਚੁੱਕੇ ਹੈ। ਦੇਖੋ, ਠੀਕ ਹੈ ਦਰਸ਼ੀ ਜੀ, ਮੈਨੂੰ ਇੱਕ ਸਵਾਲ ਜਵਾਬ ਦਿਓ ਕਿ ਜਾਖੜ ਸਾਹਿਬ ਉੱਥੇ ਕਹਿੰਦੇ ਆ ਕਿ 2 ਰੁਪਏ ਤੁਸੀਂ ਬਿਜਲੀ ਰੇਟ ਘਟਾ ਦਿਓ, ਪੰਜਾਬ ਦੇ ਵਿੱਚ ਬੱਲੇ ਬੱਲੇ ਹੋ ਜੂਗੀ, ਸਰਕਾਰ ਮਜਬੂਰ ਹੈ ਇਸ ਮਾਮਲੇ ਵਿੱਚ ਵੀ? ਬਿਲਕੁਲ ਮਜਬੂਰ ਹੈ। ਕਿਉਂ ਮਜਬੂਰ ਹੈ? ਕਿਉਂਕਿ ਦੂਜੀਆਂ ਸਟੇਟਾਂ ਨਾਲੋਂ ਪੰਜਾਬ 'ਚ ਬਹੁਤ ਵੱਧ ਰੇਟ ਗਾਹਕ ਤੋਂ ਲਏ ਜਾ ਰਹੇ, ਪੰਜਾਬੀਆਂ ਤੋਂ ਲਏ ਜਾ ਰਹੇ। ਪਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹ ਕਲੀਅਰ ਜ਼ਰੂਰ ਕਰ ਦਿੰਦਾ ਵੀ ਇਹ ਆਪਾਂ ਜਿਹੜਾ ਕਹੀ ਜਾਂਦੇ ਹਾਂ ਨਾ ਵੀ ਉਹ ਥਰਮਲ ਪਲਾਂਟ ਜਿਹੜੇ ਲੱਗੇ ਹੈ ਉਹਨਾਂ ਦੇ ਐਗਰੀਮੈਂਟ ਰੱਦ ਕਰ ਦਿੱਤੇ ਜਾਣ, ਕਿਉਂਕਿ ਸਾਰੀਆਂ ਪਾਰਟੀਆਂ ਮੰਗ ਕਰ ਰਹੀਆਂ, ਵਿਰੋਧੀ ਪਾਰਟੀਆਂ। ਇਹ ਨਹੀਂ ਠੀਕ ਹੋਊਗਾ, ਕਿਉਂਕਿ ਤੁਸੀਂ ਅੰਦਾਜ਼ਾ ਲਾਓ 35,000 ਕਰੋੜ ਦੇ ਕਰੀਬ ਉਹਨਾਂ ਨੇ ਇਨਵੈਸਟਮੈਂਟ ਕੀਤੀ ਹੈ, ਸਰਕਾਰ ਦੇ ਕਹਿਣ 'ਤੇ ਕੀਤੀ ਹੈ, ਸਰਕਾਰ ਚਾਹੇ ਪਹਿਲਾਂ ਜਿਹਦੀ ਮਰਜ਼ੀ ਸੀ। 35,000 ਕਰੋੜ ਜੇ ਤੁਸੀਂ ਕੋਈ ਲਾਉਂਦਾ, ਤੁਹਾਡੀ ਸਟੇਟ 'ਚ ਆਉਂਦਾ, ਪਹਿਲਾਂ ਤਾਂ ਪੰਜਾਬ 'ਚ ਤੁਸੀਂ ਦੇਖ ਲਓ ਇਨਵੈਸਟਮੈਂਟ ਕਿੰਨੀ ਕੁ ਕਰਨਾ। ਇੱਕ ਮੈਸੇਜ ਵੀ ਗਲਤ ਜਾਊਗਾ, ਤੁਸੀਂ ਕਹਿੰਦੇ ਬਹੁਤ ਗਲਤ ਮੈਸੇਜ ਜਾਊਗਾ, ਕਿਉਂਕਿ ਇਹ ਤਾਂ ਉਹਨਾਂ ਨੂੰ ਉਹਨਾਂ ਨਾਲ ਐਗਰੀਮੈਂਟ ਰਿਵਿਊ ਤਾਂ ਹੋਊਗਾ ਹੀ, ਇਹ 'ਚ ਕੋਈ ਸ਼ੱਕ ਨਹੀਂ। ਰਿਵਿਊ ਕਰਨ ਦੀ ਸਮਰੱਥਾ ਸਰਕਾਰ ਕੋਲ ਹੈਗੀ ਹੈ। ਜਿਸ ਤਰ੍ਹਾਂ ਉਹ ਭਾਈ ਸਾਹਿਬ ਕਹਿ ਰਹੇ ਹੈ ਵੀ ਸਰਕਾਰ ਕੋਲ ਜਿਹੜੀਆਂ ਉਹ ਸ਼ਰਤਾਂ ਲਿਖੀਆਂ ਹੁੰਦੀਆਂ ਉਹਨਾਂ 'ਚੋਂ ਸਾਰੀਆਂ ਫੁੱਲਫਿਲ ਨਹੀਂ ਕਰਦੀਆਂ। ਕੋਲ ਵਾਸ਼ਿੰਗ ਵਾਲੀ ਵੀ ਇੱਕ ਵੱਡਾ ਮੁੱਦਾ ਹੈ। ਬੜੀਆਂ ਕੰਪਨੀਆਂ ਉਹ ਬੜੀਆਂ ਸ਼ਰਤਾਂ ਹੁੰਦੀਆਂ ਜਿਹੜੀਆਂ ਫੁੱਲਫਿਲ ਨਹੀਂ ਕੀਤੀਆਂ ਜਾਂਦੀਆਂ ਹੁੰਦੀਆਂ, ਸਰਕਾਰ ਉਹਦੇ 'ਚ ਫਸਾ ਕੇ ਉਹਨਾਂ ਤੋਂ ਦੁਬਾਰਾ ਰਿਵਿਊ ਕਰਾ ਸਕਦੀ ਹੈ, ਰੇਟ ਕਰ ਸਕਦੀ ਹੈ। ਹਾਂਜੀ ਹਾਂਜੀ, ਕਰ ਸਕਦੀ ਹੈ ਕਲੀਅਰ ਸਰ। ਮੈਂ ਬਿਲਕੁਲ ਕਹਿ ਰਿਹਾ KP ਜੀ, ਮੈਂ ਤਾਂ ਪਿੱਛੇ ਜੇ ਸਰਕਾਰ ਨੂੰ ਅਸੀਂ ਇਹ ਵੀ ਗੱਲ ਕਹੀ ਸੀ ਕਿ ਜਿਹੜਾ ਸਲਫਰ ਦਾ ਪਲਾਂਟ ਲਾਣੇ ਸੀ ਇਹਨਾਂ ਨੇ, ਸਲਫਰ ਪੋਲਿਊਸ਼ਨ ਕੰਟਰੋਲ ਦੇ, ਉਹ ਅੱਜ ਤੱਕ ਕੰਪਨੀ ਨੇ ਲਾਏ, ਔਰ ਇਹੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ 2 ਵਾਰੀ ਉਹਨਾਂ ਨੂੰ ਟਾਈਮ ਦੇ ਚੁੱਕੀ ਹੈ। ਸੋ ਅਗਰ ਸਰਕਾਰ ਦੀ ਨੀਅਤ ਹੋਵੇ, ਇੱਕ ਵਾਰ ਟਾਈਮ ਦੇ ਤਾ ਸੀ, ਨਹੀਂ ਲਾਇਆ ਸੀ ਉਹਨਾਂ ਨੂੰ ਉਸੇ ਮੁੱਦੇ 'ਤੇ ਕੰਟਰੈਕਟ, ਅਸੀਂ ਇਹ ਗੱਲ ਕਹਿੰਦੇ ਕਿ ਅਸੀਂ ਕੰਟਰੈਕਟ ਕੀਤੇ, ਸਾਡੇ ਕੰਟਰੈਕਟ ਸਹੀ ਨੇ, 2 ਰੁਪਏ 80 ਪੈਸੇ
ਕੈਂਸਲ ਮੈਂ ਫੇਰ ਦੁਬਾਰਾ ਕਹਿਣਾ ਕਿ ਕੋਈ ਐਸਾ ਕੰਟਰੈਕਟ ਨਹੀਂ ਹੈਗਾ ਜਿਹੜਾ ਨਾ ਕੈਂਸਲ ਹੋ ਸਕੇ ਜਾਂ ਰਿਵਿਊ ਨਾ ਹੋ ਸਕੇ। ਸੋ ਸਰਕਾਰ ਦੀ ਮਨਸ਼ਾ ਚਾਹੀਦੀ ਹੈ, ਚਾਹੇ ਰਿਵਿਊ ਕਰਾ ਲੈਣ ਚਾਹੇ ਕੈਂਸਲ ਕਰ ਦੇਣ, ਪਰ ਲੋਕਾਂ ਨੂੰ ਦੱਸਣ ਕਿ ਇਹ 'ਚ ਗਲਤ ਕੀ ਨਹੀਂ। ਕੈਂਸਲ ਜੇ ਸਰਕਾਰ ਕਰਵਾ ਲਵੇ ਤਾਂ ਮੈਂ ਤੁਸੀਂ ਗਲਤੀ ਕੀਤੀ ਹੈ, ਤਾਂ ਹੀ ਕਹਿੰਦੇ ਕੈਂਸਲ। ਅਸੀਂ ਕਹਿੰਦੇ ਹਾਂ ਕਿ ਅਸੀਂ ਅੱਜ ਵੀ ਐਡਮਿਟ ਕਰਦੇ ਹਾਂ ਕਿ ਬਿਲਕੁਲ ਸਹੀ ਕੰਟਰੈਕਟ ਨੇ, ਮਨਮੋਹਨ ਸਿੰਘ ਔਰ ਇਹ ਰੌਲਾ ਪਾਉਂਦੇ ਨੇ ਨਾ। ਅਸੀਂ ਕਹਿੰਦੇ ਕਿ ਜੇ ਰੌਲਾ ਪਾਉਣੇ ਤਾਂ ਦੱਸੋ ਕੈਂਸਲ ਕਰਕੇ। ਪਤਾ ਨਹੀਂ ਕੀ ਖੇਡੀ ਨੇ ਸਰ, ਅਸੀਂ ਪਾਸ ਦੀ ਖੇਡ ਨਹੀਂ ਰਹੇ, ਖੇਡ ਨਹੀਂ ਰਹੇ, ਖੇਡ ਕਾਂਗਰਸ ਰਹੀ ਹੈ, ਸਿਆਸਤ ਕਰ ਰਹੀ ਹੈ, ਅਸੀਂ ਉਹਦਾ ਜਵਾਬ ਦੇ ਰਹੇ ਹਾਂ। ਛੋਟਾ ਜਿਹਾ ਸਿਆਸਤ ਨਾ ਕਰੋ ਜਾਂ ਕੈਂਸਲ ਕਰੋ, ਰਿਵਿਊ ਕਰੋ ਜਾਂ ਮੰਨੋ ਕਿ ਸਹੀ ਨੇ, ਗਲਤੀ ਸਰਕਾਰ ਦੀ ਹੈ। ਠੀਕ ਹੈ, ਇੱਕ ਛੋਟਾ ਜਿਹਾ ਹੋਰ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਬਦਲਦਾ ਤੇ ਵਾਧਾ ਪੰਜਾਬ, ਬਾਹਰ ਪੰਜਾਬੀ 'ਚ, ਅੰਦਰ ਸਾਰਾ ਅੰਗਰੇਜ਼ੀ 'ਚ, ਅਤੇ ਅਸੀਂ ਇੱਕੋ ਸਵਾਲ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਪੁੱਛਣਾ, ਕੈਪਟਨ ਦੇ ਰਾਜ ਵਿੱਚ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਕਿੱਥੇ ਹੈ, ਕਿਉਂਕਿ ਪੰਜਾਬੀ ਵਾਲਾ ਸਵਾਲ ਵੀ ਉੱਥੇ ਹੋਇਆ ਸੀ। ਬ੍ਰੇਕ ਤੋਂ ਬਾਅਦ ਵਾਪਸ ਆ ਕੇ ਪੁੱਛੂੰਗਾ ਜ਼ਰੂਰ। ਅਸੀਂ ਇੱਕੋ ਸਵਾਲ ਪੁੱਛ ਰਹੇ ਹਾਂ, ਪੰਜਾਬ ਦੀ ਆਵਾਮ ਨੇ 3 ਸਾਲ ਵਿੱਚ ਕੈਪਟਨ ਦਾ ਕਿਹੜਾ ਰਾਜ ਦੇਖਿਆ? ਦਰਸ਼ੀ ਜੀ, ਮੈਂ ਇੱਕ ਸਵਾਲ ਛੱਡ ਕੇ ਗਿਆ ਸੀ, ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਕਿੱਥੇ ਆ? ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਪਿੱਛੋਂ ਕਿਹਾ ਜਾਂਦਾ ਹੈ ਕਿ ਤੁਸੀਂ ਪੰਜਾਬੀ 'ਚ ਗੱਲ ਕਰੋ, ਉਹ ਉਹਨਾਂ ਦੇ ਆਪ ਮੂਹਰੇ ਮੁਹਾਰੇ ਅੰਗਰੇਜ਼ੀ ਨਿਕਲ ਜਾਂਦੀ ਆ। ਫਿਰ ਜਦੋਂ ਉਹਨਾਂ ਤੋਂ ਸਵਾਲ ਇਹ ਕੀਤਾ ਗਿਆ, ਦੋ ਪੱਤਰਕਾਰਾਂ ਨੇ ਸਵਾਲ ਕੀਤਾ, ਅਤੇ ਜਦੋਂ ਇਹ ਸਵਾਲ ਕੀਤਾ ਗਿਆ ਕਿ ਪੰਜਾਬੀ ਦੀ ਤੁਸੀਂ ਅਣਦੇਖੀ ਕਰ ਰਹੇ ਹੋ, ਵਿਧਾਨ ਸਭਾ ਦੇ ਵਿੱਚ ਵੀ ਮਤਾ ਆ ਚੁੱਕਿਆ, ਸਭ ਕੁਝ ਆ ਚੁੱਕਿਆ, ਸਵਾਲ ਇਹ ਹੈਗਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਕਿੱਥੇ ਆ? ਜਦੋਂ ਇਹ ਸਵਾਲ ਕੀਤਾ ਜਾਂਦਾ ਤਾਂ ਫਿਰ ਮੰਤਰੀ ਦੌੜਦੇ ਆ ਅਤੇ ਆ ਬੁਕਲੈਟ ਦਿਖਾਉਂਦੇ ਆ, ਅਤੇ ਬਾਹਰ ਪੰਜਾਬੀ ਲਿਖਿਆ, ਜਦੋਂ ਕੈਪਟਨ ਸਾਹਿਬ ਖੋਲ੍ਹਦੇ ਆ ਅੰਗਰੇਜ਼ੀ ਆ ਜਾਂਦੀ ਹੈ। ਕਿਉਂਕਿ ਜੀ ਮੈਂ ਤੁਹਾਡੇ ਨਾਲ ਸਹਿਮਤ ਹਾਂ ਵੀ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਗੱਲ ਬਹੁਤ ਘੱਟ ਹੋ ਰਹੀ ਹੈ। ਪੰਜਾਬੀ ਨੂੰ ਤਾਂ ਜੋ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਤਾਂ ਹੋ ਰਹੀ ਹੋਣੀ ਆ ਥੋੜ੍ਹੀ ਮੋਟੀ, ਪੰਜਾਬੀ ਦੀ ਤਾਂ ਬਿਲਕੁਲ ਹੀ ਨਹੀਂ ਹੋ ਰਹੀ। ਵਾਰ ਵਾਰ ਕਿਹਾ ਜਾਂਦਾ ਹਰ ਇੱਕ ਸਰਕਾਰ ਵੱਲੋਂ ਵੀ ਸਾਰਾ ਕੰਮ ਕਾਰ ਪੰਜਾਬੀ 'ਚ ਹੋਊਗਾ, 5% ਵੀ ਕੰਮ ਪੰਜਾਬੀ 'ਚ ਨਹੀਂ ਹੋ ਰਿਹਾ। ਅੱਜ ਵੀ ਤੁਸੀਂ ਦੇਖਿਆ ਵੀ ਬਾਹਰ ਪੰਜਾਬੀ ਦਾ ਲਾਤਾ ਬੈਨਰ ਬਣਾਤਾ ਅਤੇ ਅੰਦਰ ਟੋਟਲ ਅੰਗਰੇਜ਼ੀ 'ਚ, ਅਤੇ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਸ ਕੀਤਾ ਗਿਆ ਸਰਬਸੰਮਤੀ ਨਾਲ, ਉਸ ਤੋਂ ਬਾਅਦ ਵੀ ਪੰਜਾਬੀ ਨਹੀਂ ਲਾਗੂ ਕੀਤੀ ਜਾ ਰਹੀ। ਉੱਥੇ ਫਿਰ ਮੈਂ ਆਉਂਦਾ ਵੀ ਇਹ ਅਫਸਰਸ਼ਾਹੀ ਪੰਜਾਬੀ ਨੂੰ ਲਾਗੂ ਨਹੀਂ ਹੋਣ ਦੇ ਰਹੀ। ਕੈਪਟਨ ਅਮਰਿੰਦਰ ਸਿੰਘ ਦਿਲੋਂ ਪੰਜਾਬੀ ਨੇ, ਪੰਜਾਬੀਅਤ ਦੀ ਪਿਆਰ ਕਰਦੇ ਆ, ਪੰਜਾਬੀਆਂ ਨੂੰ ਪਿਆਰ ਕਰਦੇ ਆ, ਪਰ ਪੰਜਾਬੀ ਲਾਗੂ ਕਰਾਉਣ ਦੇ ਵਿੱਚ ਉਨੇ ਸਿੰਸੀਅਰ ਨਹੀਂ ਦਿਸ ਰਹੇ। ਠੀਕ ਹੈ ਬਾਬਾ ਜੀ, ਹਾਂਜੀ, ਪੰਜਾਬੀ ਲਾਗੂ ਕਰਾਉਣ ਵਾਲਾ ਸਵਾਲ ਵਾਰ ਵਾਰ ਕਿਉਂ ਆਉਂਦਾ? ਉੱਥੇ ਇਹ ਸਵਾਲ ਕੀਤਾ ਗਿਆ ਸੀ 20 ਸਾਲ ਹੋ ਗਏ ਪੰਜਾਬੀ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਵੇਗਾ, ਸਾਰੀਆਂ ਸਰਕਾਰਾਂ ਗੱਜ ਵੱਜ ਕੇ ਕਹਿੰਦੀਆਂ, ਜਦੋਂ ਪੰਜਾਬੀ ਭਾਸ਼ਾ 'ਚ ਕੰਮ ਕਰਨ ਦਾ ਵੇਲਾ ਹੁੰਦਾ ਉਦੋਂ ਸਿਰਫ ਐਲਾਨਾਂ ਤੱਕ ਅਤੇ ਮਤਿਆਂ ਤੱਕ ਅਸੀਂ ਸੀਮਤ ਰਹਿ ਜਾਂਦੇ ਹਾਂ, ਜ਼ਮੀਨ 'ਤੇ ਕੁਛ ਨਹੀਂ ਉਤਰਦਾ। ਦੇਖੋ ਇਹ ਇੱਕ ਮੈਂ ਸਮਝਦਾ ਸਾਡਾ ਵੈਸੇ ਹੀ ਹੱਕ ਫਰਜ਼ ਡਿਊਟੀ ਹੈ, ਕਿਉਂਕਿ ਪੰਜਾਬ ਦੇ ਅੰਦਰ ਪੰਜਾਬੀ ਨਹੀਂ ਹੋਊਗੀ ਤਾਂ ਉਹ ਪੰਜਾਬ ਕਾਹਦਾ ਹੈ? ਪੰਜਾਬੀ ਤਾਂ ਸਾਡੇ ਰੋਮ ਰੋਮ ਦੇ ਵਿੱਚ ਵਸੀ ਹੋਈ ਹੈ, ਸਾਡਾ ਜਿਹੜਾ ਸੱਭਿਆਚਾਰ ਹੈ, ਸਾਡਾ ਭਾਈਚਾਰਾ, ਸਾਰਾ ਕੁਛ ਪੰਜਾਬੀ। ਮੈਂ ਸਮਝਦਾ ਜਿੱਥੇ ਕਿਤੇ ਵੀ ਕੋਈ ਫਾਈਲਾਂ ਦੇ ਉੱਤੇ ਲਾਗੂ ਹੋ ਰਹੀ ਹੈ, ਇੰਗਲਿਸ਼ ਦੀ ਗੱਲ ਹੁੰਦੀ ਹੈ, ਜੋ ਪੁਰਾਤਨ ਚੱਲੇ ਆ ਰਿਹਾ, ਜੋ ਕੈਪਟਨ ਅਮਰਿੰਦਰ ਸਿੰਘ ਜੀ ਨੇ ਜੇ ਵਿਧਾਨ ਸਭਾ ਦੇ ਵਿੱਚ ਜਦ ਫੈਸਲਾ ਲਿਆ ਤੇ ਮੈਂ ਸਮਝਦਾ ਉਹ ਲਾਗੂ ਕਰਨ ਦੇ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਕਮੀਆਂ ਨੇ ਉਹ ਦੂਰ ਕਰਾਂਗੇ। ਸਾਰੇ ਪੰਜਾਬ ਜਾਣੇ ਰਹਿੰਦੇ ਲੁਧਿਆਣੇ, ਤੁਸੀਂ ਰਹਿਣ ਵਾਲੇ ਹੋ, ਸਮਰਾਲਾ ਚੌਂਕ ਤੋਂ ਪਹਿਲਾਂ ਇੱਕ ਬੋਰਡ ਲੱਗਿਆ ਹੋਇਆ, ਉਹਨੂੰ ਵੀ ਪੜ੍ਹ ਲਿਓ, ਉਹ 'ਤੇ ਵੀ ਪੰਜਾਬੀ ਗਲਤ ਲਿਖੀ ਹੋਈ ਹੈ। ਜੇ ਤੁਸੀਂ ਬਠਿੰਡਾ ਅੰਮ੍ਰਿਤਸਰ ਰੋਡ 'ਤੇ ਵੀ ਬਹੁਤ ਸਫ਼ਰ ਕਰਦੇ ਹੋ ਬਾਬਾ ਜੀ, ਮੈਨੂੰ ਤੁਹਾਡੇ ਬਾਰੇ ਨਿੱਜੀ ਜਾਣਕਾਰੀ ਵੀ ਹੈਗੀ ਆ, ਉਸ ਰੋਡ 'ਤੇ ਅੰਮ੍ਰਿਤਸਰ ਦੇ ਸਪੈਲਿੰਗ ਸ਼ਬਦਾਵਲੀ ਹੈ ਜਿਹੜੀ ਉਹ ਗਲਤ ਲਿਖੀ ਹੋਈ ਹੈ, ਅਸੀਂ ਉਹ ਚੀਜ਼ਾਂ ਠੀਕ ਕਰਾ ਲਈਏ, ਬਾਹਰ ਨੂੰ ਅਸੀਂ ਕੀ ਦੱਸਾਂਗੇ ਬਾਬਾ ਜੀ? ਬਿਲਕੁਲ ਠੀਕ ਹੈ, ਜਿੱਥੇ ਕਿਤੇ ਕਮੀ ਪੇਸ਼ੀ ਹੈ ਦੂਰ ਹੋਣੀ ਚਾਹੀਦੀ ਹੈ। ਜਾਉਂਗੇ ਤੁਸੀਂ ਸਮਰਾਲਾ ਚੌਂਕ ਤੋਂ ਪਹਿਲਾਂ ਬੋਰਡ ਪੜ੍ਹੀਓ ਜਿਹੜਾ ਉੱਥੇ ਲੱਗਿਆ। ਬਿਲਕੁਲ ਠੀਕ ਹੈ, ਤੁਹਾਡੀ ਗੱਲ ਕਿਤੇ ਵੀ ਕਮੀ ਹੋ ਸਕਦੀ ਹੈ ਤੇ ਉਹ ਕਮੀ ਦੂਰ ਹੋਣੀ ਚਾਹੀਦੀ ਹੈ, ਮੈਂ ਸਹਿਮਤ ਹਾਂ ਤੁਹਾਡੀ ਗੱਲ ਨਾਲ। ਦਫ਼ਤਰਾਂ ਦੇ ਵਿੱਚ ਤਾਂ ਪੰਜਾਬੀ ਲਾਗੂ ਕਰਾਓ ਬਾਬਾ ਜੀ, ਉਹ ਨਹੀਂ ਹੋ ਰਹੀ। ਬਿਲਕੁਲ ਠੀਕ ਹੈ ਤੁਹਾਡੀ ਗੱਲ, ਜਿੱਥੇ ਕਿਤੇ ਕਮੀ ਹੈ ਉਹਨੂੰ ਦੂਰ ਕਰਾਵਾਂ। ਕਲੇਰ ਸਾਹਿਬ, ਤੁਹਾਡੀ ਸਰਕਾਰ ਵੀ ਰਾਜ ਭਾਸ਼ਾ ਐਕਟ ਦੀ ਗੱਲ ਕਰਦੀ ਰਹੀ, ਭਾਸ਼ਾ ਵਿਭਾਗ ਦਾ ਬੁਰਾ ਹਾਲ ਤੁਹਾਡੀ ਸਰਕਾਰ ਵੇਲੇ ਵੀ ਰਿਹਾ ਅਤੇ ਹੁਣ ਵੀ ਹੈਗਾ, ਅੱਜ ਵੀ ਉੱਥੇ ਮਾਨ ਸਨਮਾਨਾਂ ਦੀ ਗੱਲ ਹੋ ਰਹੀ ਹੈ ਕਿ ਪੁਰਾਣੇ ਮਾਨ ਸਨਮਾਨ ਜਿਹੜੇ ਉਹ ਬਾਕੀ ਹੈਗੇ ਆ, ਸਿਰਫ ਮਤਿਆਂ ਤੱਕ ਸੀਮਤ ਰਹਿ ਜਾਂਦੇ ਅਸੀਂ? ਨਹੀਂ ਕੇਪੀ ਜੀ, ਆਪਾਂ ਇਹ ਗੱਲ ਨਾ ਕਹੀਏ, ਕੈਪਟਨ ਜਦੋਂ ਬਾਦਲ ਸਾਹਿਬ ਦੀ ਸਰਕਾਰ ਰਹੀ ਹੈ 10 ਸਾਲ ਦੇ ਵਿੱਚ, ਬਾਦਲ ਸਾਹਿਬ ਦੀਆਂ ਸਟ੍ਰਿਕਟ ਇੰਸਟਰਕਸ਼ਨਾਂ ਰਹੀਆਂ, ਫਾਈਲ ਦੇ ਉੱਤੇ ਨੋਟਿੰਗ ਵੀ ਪੰਜਾਬੀਆਂ 'ਚ, ਅਫਸਰਾਂ ਨੂੰ ਸਖ਼ਤ ਹਦਾਇਤਾਂ ਸੀਗੀਆਂ, ਨੋਟਿੰਗਾਂ ਵੀ ਪੰਜਾਬੀ 'ਚ ਬਣਦੀਆਂ ਸੀ, ਜੋ ਅੱਜ ਫਿਰ ਇੰਗਲਿਸ਼ ਦੇ ਵਿੱਚ ਸ਼ੁਰੂ ਹੋ ਗਈ। ਬਿਲਕੁਲ ਨਾ, ਕਿਤੇ ਨਾ ਕਿਤੇ ਜੋ ਮੌਜੂਦਾ ਪੰਜਾਬ ਦੀ ਸਰਕਾਰ ਆ ਔਰ ਜੋ ਅੱਜ ਕੈਪਟਨ ਅਮਰਿੰਦਰ ਸਿੰਘ ਜੀ ਨੇ ਕੀਤਾ, ਮੈਂ ਤਾਂ ਇਹਨੂੰ ਇਹ ਗੱਲ ਕਹੂੰਗਾ ਕਿ ਕੈਪਟਨ ਸਰਕਾਰ ਦੇ 3 ਸਾਲ ਕੈਪਟਨ ਮਸਤ ਪੰਜਾਬ ਬਿਹਾਲ, ਔਰ ਉਹ ਜਿਹੜਾ ਆਪਣੀਆਂ ਪ੍ਰਾਪਤੀਆਂ ਵੀ ਜਿਹੜੀ ਸਰਕਾਰ ਅੰਗਰੇਜ਼ੀ 'ਚ ਦੱਸੇ, ਪੰਜਾਬ ਦਾ ਮੁੱਖ ਮੰਤਰੀ ਹੋਵੇ, ਪੰਜਾਬ ਇੱਕ ਸੂਬਾ, ਪੰਜਾਬੀ ਸੂਬਾ
ਦੇ ਤੌਰ 'ਤੇ ਉੱਭਰ ਕੇ ਸਾਹਮਣੇ ਆਇਆ ਔਰ ਉਹਦੇ ਮੁੱਖ ਮੰਤਰੀ ਦੇ ਤੌਰ 'ਤੇ ਤੁਸੀਂ ਆਪਣੀਆਂ ਪ੍ਰਾਪਤੀਆਂ ਨੂੰ ਅੰਗਰੇਜ਼ੀ ਦੇ ਵਿੱਚ ਦੱਸ ਰਹੇ ਹੋ, ਇਹ ਪੰਜਾਬ ਦੇ ਵਿੱਚ ਪੰਜਾਬੀ ਦਾ ਹਾਲ ਆਪਣੇ ਆਪ ਦੇ ਵਿੱਚ ਬਿਆਨ ਕਰਦਾ। ਸੋ ਮੈਂ ਕਿਤੇ ਨਾ ਕਿਤੇ ਸਰਕਾਰ ਵੇਲੇ ਵੀ ਕੂਚੀਆਂ ਕਲੀਅਰ ਸਾਹਿਬ ਭੁੱਲ ਜਾਂਦੇ ਤੁਸੀਂ, ਮੈਂ ਫੇਰ ਦੁਬਾਰਾ ਕਹਿ ਦਿੰਦਾ ਬੇਰੁਜ਼ਗਾਰ ਅਧਿਆਪਕਾਂ ਦੇ ਡੰਡੇ ਮਾਰੇ ਗਏ ਨੇ ਕੇਪੀ ਜੀ ਕਮੀਆਂ 'ਚ ਤਿੰਨ ਸਾਲ ਹਰ ਪੰਜਾਬੀ ਹੋਇਆ ਖੁਸ਼ਹਾਲ। ਕੇਪੀ ਜੀ ਮੇਰੀ ਗੱਲ ਪੂਰੀ ਹੋ ਲੈਣ ਦਿਓ। ਕੇਪੀ ਜੀ ਕਮੀਆਂ 'ਚ ਤੇ ਫੇਲੀਅਰ 'ਚ ਬਹੁਤ ਵੱਡਾ ਫਰਕ ਹੈ। ਕਮੀਆਂ ਹਰ ਸਰਕਾਰ 'ਚ ਰਹਿ ਜਾਂਦੇ, ਸਾਡੇ ਤੋਂ ਵੀ 10 ਸਾਲ 'ਚ ਬਹੁਤ ਕਮੀਆਂ ਰਹਿ ਗਈਆਂ ਹੋਣੀਆਂ, ਪਰ ਜੋ ਮੌਜੂਦਾ ਕਾਂਗਰਸ ਦੀ ਸਰਕਾਰ ਹੈ ਫੇਲੀਅਰ ਹੈ, ਹਰ ਫਰੰਟ 'ਤੇ ਫੇਲ ਹੈ। ਚਾਹੇ ਤੁਸੀਂ ਜਿਹੜਾ ਮਰਜ਼ੀ ਮਸਲਾ ਚੱਕ ਲਓ, ਜਿਵੇਂ ਤੁਸੀਂ ਹੁਣੀ ਕਿਹਾ ਸੀ ਬਾਬਾ ਜੀ ਨੂੰ ਕਿ ਤਿੰਨ ਪ੍ਰਾਪਤੀਆਂ ਗਣਾ ਦਿਓ, ਤੁਸੀਂ ਇਹਨਾਂ ਨੂੰ ਤੋਲ ਲਓ। ਇਹਨਾਂ ਦੀ ਫੇਲੀਅਰ ਸਰਕਾਰ ਹੈ ਕਿਸੇ ਮੁੱਦੇ 'ਤੇ, ਫਿਰ ਚਾਹੇ ਉਹ ਕਿਸਾਨ ਕਰਜ਼ਾ ਮਾਫ਼ੀ, ਚਾਹੇ ਡਰੱਗ, ਮੈਂ ਵਾਰ ਵਾਰ ਕਹਿਣਾ ਨਹੀਂ ਚਾਹੁੰਦਾ, ਹਰ ਮੁੱਦੇ 'ਤੇ ਫੇਲ ਹੋਈ ਹੈ ਸਰਕਾਰ। ਸਤਿ ਸ਼੍ਰੀ ਅਕਾਲ ਸਾਰੀਆਂ ਪ੍ਰਾਪਤੀਆਂ ਹੀ ਨੇ, ਠੀਕ ਹੈ ਸਾਰਾ ਕੁਛ, ਠੀਕ ਹੈ ਸਰ। ਬੜੇ ਇਸ਼ਤਿਹਾਰ ਹਰ ਇੱਕ ਅਖਬਾਰ ਦੇ ਵਿੱਚ ਆਈਆਂ ਨੇ, ਬਹੁਤ ਇਸ਼ਤਿਹਾਰ ਦਿੱਤੇ ਆ ਤੁਸੀਂ ਬਾਬਾ ਜੀ, ਅਸੀਂ ਸਾਰੇ ਦੇਖੇ ਆ। ਸਤਿ ਸ਼੍ਰੀ ਅਕਾਲ। ਜੇ ਮੈਂ ਪੰਜਾਬੀ ਸਮਝਣਾ ਚਾਹਾਂ, ਪੰਜਾਬੀ ਦੇ ਵਿੱਚ ਪੰਜਾਬ ਦੇ ਖਜ਼ਾਨੇ ਦਾ ਹਾਲ ਕੀ ਹੈ? ਮੈਂ ਲਾਸਟ ਸਵਾਲ ਹੈ ਮੇਰਾ, ਮੈਂ ਖਤਮ ਕਰ ਦਿੱਤਾ। ਦੇਖੋ ਪੰਜਾਬੀ 'ਚ ਪੰਜਾਬ ਦੇ ਖਜ਼ਾਨੇ ਦਾ ਹਾਲ ਮੇਰੇ ਕੋਲ ਇੱਕ ਰਿਪੋਰਟ ਪਈ ਹੈ। ਮਨਪ੍ਰੀਤ ਬਾਦਲ ਸਾਹਿਬ ਨੇ ਉੱਥੇ ਜਿਹੜੀ ਗੱਲ ਕਹੀ ਸੀ, ਕਹਿੰਦੇ ਅੱਜ ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦੇਣ ਨੂੰ ਤਿਆਰ ਹਾਂ। ਮੈਂ ਕਿਹਾ ਸੀ ਚੌਥੇ ਸਾਲ ਪ੍ਰਾਇਮਰੀ ਸਰਪਲਸ ਹੋਵੇਗਾ ਪੰਜਾਬ, ਅਤੇ ਮੈਂ ਕਰਕੇ ਦਿਖਾਤਾ। ਮਨਪ੍ਰੀਤ ਬਾਦਲ ਜੀ ਨੂੰ ਆਪਾਂ ਜ਼ਿਆਦਾ ਨਹੀਂ, ਫਿਰ ਇੱਕੋ ਸਵਾਲ ਪੁੱਛ ਲਿਆ, ਮੇਰੇ ਕੋਲ ਰਿਪੋਰਟ ਪਈ ਹੈ। ਸੈਂਟਰ ਗਵਰਨਮੈਂਟ ਦਾ ਇੱਕ ਅਸੂਲ ਹੈ, ਇੱਕ ਕਲੋਜ਼ ਹੁੰਦਾ ਹੈ ਕਿ ਆਲ ਓਵਰ ਇੰਡੀਆ ਵਾਸਤੇ ਵੀ ਜੇ 3.5% ਕਰਜ਼ੇ ਦਾ ਜਿਹੜਾ ਉਹ ਵੱਧ ਜੇ ਤਾਂ ਉਸ ਤੋਂ ਬਾਅਦ ਸੈਂਟਰ ਸਰਕਾਰ ਕਰਜ਼ਾ ਦੇਣਾ ਬੰਦ ਕਰ ਦਿੰਦੀ ਹੈ। ਅਤੇ ਸਾਡਾ ਹੁਣ ਜਿਹੜਾ ਫਾਈਨੈਂਸ਼ੀਅਲ ਈਅਰ 2020-21 ਕੀ ਹੈ, ਇਹ -2.9 ਹੋ ਚੁੱਕਿਆ ਹੈ। ਅਤੇ ਅਗਲਾ ਜਿਹੜਾ ਫਾਈਨੈਂਸ਼ੀਅਲ ਈਅਰ 21-22 ਉਹ -4.1 ਹੋ ਜਾਏਗਾ। ਮਤਲਬ ਅਗਲੇ ਸਾਲ ਤੋਂ ਸੈਂਟਰ ਸਰਕਾਰ ਸਾਨੂੰ ਕਰਜ਼ਾ ਦੇਣਾ ਬੰਦ ਕਰ ਦੇਵੇਗੀ। ਔਰ ਸਾਡੇ ਜਿਹੜੀ ਸਾਡੀ ਲਾਇਬਿਲਟੀਜ਼ ਹੈ ਉਹ 38.5% ਹੁਣ ਚੱਲ ਰਹੀਆਂ ਨੇ, ਅਤੇ ਅੱਗੇ ਆਉਣ ਵਾਲੇ ਅਗਲੇ ਫਾਈਨੈਂਸ਼ੀਅਲ ਈਅਰ 'ਚ 39% ਹੋਣਗੀਆਂ। ਔਰ ਤੁਸੀਂ ਹੁਣ ਹੈਰਾਨ ਰਹੋਗੇ ਸੁਣ ਕੇ, 2015 ਅਤੇ 2020 ਦੀ ਜਿਹੜੀ ਰਿਪੋਰਟ ਹੈ ਉਹਦੇ ਅਕੋਰਡਿੰਗਲੀ 82% ਤਾਂ ਸਾਡੀ ਲਾਇਬਿਲਟੀ ਹੈ, ਸਿਰਫ ਸਾਡੇ ਲੋਨ ਦੇ ਇੰਟਰਸਟ ਹੋ ਗਏ, ਤਨਖਾਹਾਂ ਹੋ ਗਏ, ਸਾਰੀ ਚੀਜ਼ਾਂ, ਮਤਲਬ ਸਿਰਫ 18% ਅਸੀਂ ਖਰਚ ਕਰਨ ਵਾਸਤੇ ਹੈ। ਜੇ 18% ਨੂੰ ਅਸੀਂ 38 ਨਾਲ ਘਟਾ ਦਈਏ ਤਾਂ ਮਾਈਨਸ ਜਿਹੜਾ 20% ਕਰਜ਼ਾ ਲਾਇਬਿਲਟੀ ਸਾਡੀ ਜਿਹੜੀ ਹੈ ਸਰਕਾਰ ਦੀ ਲੋਨ ਲੈ ਕੇ ਹਰ ਸਾਲ ਸਾਡੇ ਤੇ ਚੜ ਰਹੀ ਹੈ। ਠੀਕ ਹੈ ਦਰਸ਼ੀ, ਅਸੀਂ ਪ੍ਰੋਫਿਟ 'ਚ ਨਹੀਂ ਹੈਗੇ, ਡਾਊਨ 'ਚ ਹੈ। ਦਰਸ਼ੀ ਆਖਰੀ ਸਵਾਲ ਤੁਹਾਡੇ ਤੋਂ ਲੈਣਾ ਮੈਂ। ਹਾਂਜੀ ਹਾਂਜੀ, ਕੈਪਟਨ ਅਮਰਿੰਦਰ ਸਿੰਘ ਦਾ ਕਿਹੜਾ ਰਾਜ ਦੇਖਿਆ ਪੰਜਾਬ ਦੀ ਮਾਮਲੇ 3 ਸਾਲ? ਕੈਪਟਨ ਦਾ ਰਾਜ ਤਾਂ ਵਧੀਆ ਦੇਖਿਆ, ਪਰ ਜਿੱਥੇ ਮੈਂ ਤੁਹਾਨੂੰ ਉਹੀ ਵਾਰੀ ਵਾਰੀ ਕਹੀ ਜਾਂਦਾ ਵੀ ਕਾਂਗਰਸ ਦੇ ਵਰਕਰ ਉਹ ਜਿਹੜੀ ਪਿਛਲੇ 10 ਸਾਲ ਅਕਾਲੀ ਰਾਜ ਦੇ ਵਿੱਚ ਵਰਕਰਾਂ ਦੀ ਸੀ ਨਾ ਲੁੱਟ 'ਚ ਭਾਈ ਵਾਲੀ, ਕੈਪਟਨ ਅਮਰਿੰਦਰ ਸਿੰਘ ਦੇ ਰਾਜ ਦੇ ਵਿੱਚ ਉਹ ਨਹੀਂ ਦਿਖੀ। ਉਹਦੇ ਕਰਕੇ ਕਈ MLA ਕਾਂਗਰਸੀ ਵਰਕਰ ਦੁਖੀ ਨਜ਼ਰ ਆਉਂਦੇ ਆ। ਪਰ ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਵੀ ਕੈਪਟਨ ਅਮਰਿੰਦਰ ਸਿੰਘ ਦੇ ਰਾਜ 'ਚ ਧੱਕੇਸ਼ਾਹੀ ਬਿਲਕੁਲ ਖਤਮ ਹੋਈ ਹੈ, ਜਿਹੜੀ ਕਿ 10 ਸਾਲ ਲੋਕਾਂ ਨੇ ਦੇਖੀ ਸੀ। ਜਿਹੜੇ 3 ਸਾਲ ਆਪਾਂ ਦੇਖੀਏ, ਜੇ ਨਿਰਪੱਖ ਤੌਰ 'ਤੇ ਕਹੀਏ ਤਾਂ ਕਾਂਗਰਸੀ ਵਰਕਰ ਅੱਜ ਇੰਨਾ ਰੌਲਾ ਪਾ ਰਿਹਾ ਵੀ ਸਾਡੀ ਜੀ ਥਾਣੇਦਾਰ ਨਹੀਂ ਸੁਣਦਾ, ਸਾਡੇ ਹਿਸਾਬ ਨਾਲ ਤਾਂ ਸਾਡਾ DC ਨਹੀਂ ਸੁਣਦਾ, ਸਾਡੇ ਹਿਸਾਬ ਨਾਲ ਤਾਂ ਹੁਣ ਵੋਟਾਂ ਕਰਾ ਦੀਆਂ, ਦੂਜੀ ਸਰਕਾਰ ਬਣ ਜਾਣੀ ਇਹਨਾਂ ਦੀ, ਕਿਹਨਾਂ ਦੀ? ਰੋਪੜ ਦੇ ਪੱਤਰਕਾਰਾਂ ਨੇ, ਬਿਲਕੁਲ ਬਿਲਕੁਲ, ਤੁਸੀਂ ਕਹੋਗੇ ਵੀ ਮੈਂ ਉਹਨਾਂ ਦੀ ਸਪੋਰਟ ਕਰ ਰਿਹਾ, ਪਰ ਜਿਹੜੇ ਅੱਜ ਦੇ ਹਾਲਾਤ ਨੇ ਇਹੀ ਨੇ। ਸਰ ਰੋਪੜ 'ਚ ਪੱਤਰਕਾਰ ਦੇ ਪਰਚਾ ਦਰਜ ਹੋਇਆ ਕਿਉਂਕਿ ਉਹਨੇ ਕਵਰ ਕੀਤਾ ਸੀਗਾ ਡਰੱਗ ਜਿਹੜੇ ਵੇਚਣ ਵਾਲੇ ਸੀਗੇ ਉਹਨਾਂ ਨੂੰ, ਅਤੇ ਉਸ 'ਤੇ ਪਰਚਾ ਦਰਜ ਹੋਇਆ, ਉਹ ਮਾਫੀਆ ਦੇ ਖਿਲਾਫ਼ ਪੱਤਰਕਾਰ ਆਵਾਜ਼ ਚੱਕਦਾ ਰਿਹਾ, ਉਹਦੇ ਖਿਲਾਫ਼ ਪਰਚਾ ਦਰਜ ਹੋਇਆ, ਅੱਜ ਚਲਾਨ ਪੇਸ਼ ਹੋਇਆ ਰੋਪੜ ਕੋਰਟ 'ਚ ਉਹਦੇ ਖਿਲਾਫ਼। ਕਿਉਂ? ਕਿਉਂਕਿ ਉਹ ਸੱਚ ਬੋਲ ਰਿਹਾ ਸੀਗਾ, ਸਰਕਾਰ ਬਾਰੇ ਬੋਲ ਰਿਹਾ। ਬਾਬਾ ਜੀ, ਦਰਸ਼ੀ ਨੇ ਗੱਲ ਕਹੀ, ਮੈਂ ਡਿਬੇਟ ਸਮਾਪਤ ਕਰਨੀ ਆ। ਇਹ ਕਾਂਗਰਸ ਜਿਹੜਾ ਵਰਕਰ ਹੈਗਾ, ਹੇਠਲਾ ਵਰਕਰ, ਉਹਦੀ ਲੁੱਟ 'ਚ ਭਾਈ ਵਾਲੀ ਨਹੀਂ ਹੈਗੀ, ਇਸ ਕਰਕੇ ਨੋ ਅਸੀਂ ਇਹ ਤਾਂ ਕਹਿ ਰਹੇ ਗੱਲ ਇਹ ਆ, ਨਾਲੇ ਨੰਬਰ ਵੀ ਦੇ ਰਹੇ ਸਰਕਾਰ ਨੂੰ। ਗੱਲ ਇਹ ਆ, ਸਰਕਾਰ ਅਕਾਲੀ BJP ਦੀ ਜਦ 10 ਸਾਲ ਗੌਰਮੈਂਟ ਸੀ, ਹਜ਼ਾਰਾਂ ਪਰਚੇ ਦਰਜ ਹੋਏ ਨੇ ਕਾਂਗਰਸ ਪਾਰਟੀ ਦੇ ਵਰਕਰਾਂ 'ਤੇ, ਪੰਚਾਂ ਸਰਪੰਚਾਂ 'ਤੇ ਹੋਏ। ਕੈਪਟਨ ਅਮਰਿੰਦਰ ਸਿੰਘ ਨੇ ਇਨਕੁਆਇਰੀ ਕਰਾਈ, ਆ ਕਿੰਨੇ ਤਕਰੀਬਨ 3,500 ਕੇਸ ਨੇ ਜਿਨ੍ਹਾਂ ਦੇ ਖਿਲਾਫ਼ ਐਕਸ਼ਨ ਹੋਣ ਜਾ ਰਿਹਾ। ਕਾਂਗਰਸੀ ਵਰਕਰ ਅਕਾਲੀਆਂ 'ਚ ਕਿਵੇਂ ਖੁਸ਼ ਹੋ ਸਕਦੇ ਆ? ਸਾਡੇ ਨਾਲ ਤਾਂ ਧੱਕੇਸ਼ਾਹੀ ਹੋਈ ਆ, ਚਾਹੇ ਕੋਈ ਚੋਣਾਂ ਹੋਈਆਂ, ਚਾਹੇ ਕੋਈ ਆਮ ਗੱਲ ਸੀ, ਆਮ ਵਿਵਹਾਰ ਸੀ। ਅਕਾਲੀ ਦਲ ਨੇ ਹਮੇਸ਼ਾ ਕਾਂਗਰਸ ਦੇ ਵਰਕਰਾਂ ਨੂੰ ਧੱਕਾ ਕੀਤਾ, ਧੱਕਾ ਹੋਇਆ, ਅੱਜ ਕਾਂਗਰਸ ਦਾ ਵਰਕਰ ਖੁਸ਼ ਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਤੋਂ ਖੁਸ਼ ਆ, ਬਾਬਾ ਜੀ ਸੱਚਾਈ ਤਾਂ ਜਿਹੜੀ ਹੈ ਉਹ ਸਾਹਮਣੇ ਹੈ। ਚਲੋ, ਬਹੁਤ ਬਹੁਤ ਧੰਨਵਾਦ ਦਰਸ਼ੀ ਤੁਹਾਡਾ, ਬਾਬਾ ਜੀ ਤੁਹਾਡਾ ਬਹੁਤ ਉਹਨਾਂ, ਕਲੀਅਰ ਸਾਹਿਬ ਤੁਹਾਡਾ ਬਹੁਤ ਉਹਨਾਂ, ਵਾਲੀ ਆਈ ਤੁਹਾਡਾ ਬਹੁਤ ਧੰਨਵਾਦ। ਕੈਪਟਨ ਸਰਕਾਰ ਦੇ 3 ਸਾਲ ਕੀ ਹੈ ਪੰਜਾਬ ਦਾ ਹਾਲ, ਅਸੀਂ ਸਵਾਲ ਤੁਹਾਡੇ ਅੱਗੇ ਰੱਖਿਆ ਸੀਗਾ। ਇਹ 3 ਸਾਲ ਦੇ ਜਿਹੜੇ ਜਵਾਬ ਹੈ ਕੈਪਟਨ ਅਮਰਿੰਦਰ ਸਿੰਘ ਨੇ ਇਸ ਕਿਤਾਬ 'ਚ ਵਿੱਚ ਦਿੱਤੇ ਹੈਗੇ ਆ, ਤੁਸੀਂ ਇਸ ਨੂੰ ਪੜ੍ਹ ਲਿਓ ਚੰਗੀ ਤਰ੍ਹਾਂ। ਫੈਸਲਾ ਤੁਸੀਂ ਕਰਨਾ, ਵੋਟਾਂ ਤੁਸੀਂ ਪਾਉਣੀਆਂ,
पर जे अज पंजाब की जवानी नाराज़ है, पंजाब का जिहड़ा बेरोजगार अध्यापक सड़कां ते है, जे किसान खुदकुशियां कर रहा है, जे नशे च जवानी गलतान हो रही है, जे खेडां वल साडी जवानी नहीं मुड़दी पई, जे फौज विच साडी नफरी घटती जा रही है, तो फिर सवाल सानू सारयां नू पुछणे पैणगे जे साडा पंजाब का नौजवान पलायन करता पै, जे पंजाब का नौजवान बाहर जा रहा है तो फिर उस विच नाकामी किसती है, पंजाब का की हाल है। कैप्टन साहब जवाब देणगे कानूनी तौर पर, जे असी सही तौर तरीके सिस्टम समझिए तो तकरीबन 1.5 साल बाकी है सरकार को, वैसे 2 साल है, 6 महीने वोटां च लंघ जाते हैं। बहुत धन्यवाद।